एक ओंकार परमात्मा एक है और उसका कोई भी आकार नहीं है। सत नाम उसका नाम सच है। कर्ता पुरख वो रचनहार सर्वव्यापक है। निरपौ निरवैर उस परमात्मा नू ना किसी का डर है अते ना ही उसका किसी नाल वैर है। अकाल मूरत वो अमर स्वरूप है। अजूनी और जूना विच नहीं आंदा। सैब उसका प्रकाश अपने आप ते ही होया है। गुरप्रसाद ओ गुरु की कृपा नाल ही मिलता है। जप इस बाणी का नाम जप है। आद सच जुगाद सच है भी सच नानक हो सी भी सच। परमात्मा शुरू च भी सच सी जुगा तो भी सच है अते हुण भी सच है। धन गुरु नानक देव जी कहते हैं कि वह सदा ही सच रहेगा। सोची सोच न होवे जे सोची लखवार। जे असी लख बार भी इस शरीर नू नहा नहा के सुचा रखिए इस तरह नहा नाल मन की सुचमता प्राप्त नहीं हो सकती। चुपे चुप न होवे जे लाए रहा लिवतार। भावें बंदा चुप रह के लगातार ध्यान अंदर नींद रहे ता भी उसनू मन की शांति प्राप्त नहीं होंगी। भुख्या भुख ना उतरी जे बन्ना पूरियां पार। भुख्या की भुख नहीं लेंदी भावें किन्निया भी पूरियां दे पदार्थ जोड़ लईए। सहज सियान पा लख होए ता एक ना चले नाल। इंसान को चाहे लख अकलमंदियां होन पर उस दे नाल एक भी नहीं जांदी। किव सचारा होइए किव कूड़े टुटे पाल। असी किस तरह सच्चे होइए साडे ते रब दे विचकार जो झूठ दी कंध है वह किवें टुट सकती है। हुक्म रजाई चलना नानक लिखिया नाल। धन गुरु नानक देव जी कहते हैं वह धुर दे लिखे हुए फरमान दे मनन द्वारा ही टुट सकती है। हुक्मी होवन आकार हुक्म न कहया जाई। उस दे हुक्म दे नाल ही सारे शरीर बनते हैं अते इस हुक्म नू बयान नहीं किया जा सकता। हुक्मी होवन जी हुक्म मिले वड्याई। उस हुक्म दे फरमान नाल ही रूहां होंद विच आंदियां हन अते उस दे नाल ही मान प्राप्त हुंदा है। हुक्मी उत्तम नीच हुक्म लिख दुख सुख पाईए। उस दे फरमान नाल ही प्राणी चंगे अते मंदे हुंदे हन अते उस दे लिखे फरमान द्वारा ही वह खुशी अते गमी पाउंदे हन। इक ना हुक्मी बख्शीस एक हुक्मी सदा पवाईए। सारियां नू उस दी आग्या दे नाल ही सब कुछ मिलता है अते उस दी आग्या दे नाल ही वह आवागमन दे चक्कर विच आउंदे हन। हुक्मे अंदर सब को बाहर हुक्म न कोए। सारे ही उस दे हुक्म विच हन हुक्म तो बाहर कोई भी नहीं है। नानक हुक्मे जे बुझे ता होमे कहे न कोए। हे नानक जे तू इस प्रभु दे फरमान नू समझ लवे ता तेनू कोई भी अहंकार ना होए। गावे को तान होवे किसे तान। उसकी शक्ति नू कौन गायन कर सकता है उसनू गायन करन दा किस कोल बल है। कावे को दात जाने निशान ऐसा कौन है जो उस दियां बख्शीशां नू आलाप अते उस दी नूरानी प्रताप नू गाउंदा है। गावे को गुण वड्याईयां चार ऐसा कोई ही है जो उस परमात्मा दियां सुंदर वड्याईयां अते बुजुर्गियां गायन करता है। गावे को विद्या विकम विचार कोई विद्या द्वारा उस दे ओके गान नू गाउंदा है। गावे को साज करे तनखे कई ये गायन करते हैं कि वह शरीर नू रचदा है अते फिर इसी नू ही मिट्टी विच मिला देंदा है। गावे को जी लै फिरते कई ये गायन करते हैं कि वह प्राण ले लेंदा है अते मुड़ वापस दे देंदा है। गावे को जापे दिसे दूर कई गायन करते हैं कि परमात्मा बहुत ही दूर है। गावे को वेखे हादरा दूर कोई गायन करते हैं कि वह हाजर नाजर वेखदा है। तना कथी न आवे तोट उस परमात्मा दे गुणा दा बयान आखदिया भी मुकता नहीं। कथ कथ कथी कोटि कोट कोट करोड़ां लोकां ने आख आख दे फिर आख्या है। देंदा दे लैंदे तक पाए ओ देन वाला दे ही जा रहा है परंतु लैन वाले लै लै के थक जांदे हन। जुगा जुगंतर खाई खाए समूह जुगा दे विच रहन वाले उस दे पदार्थां नू ही खांदे हन। हुक्मी हुक्म चलाए राह हाकम अपने हुक्म द्वारा आदमी नू अपने रस्ते उत्ते तोड़ता है। नानक विकसे वे परवाह
हे नानक ओ वे परवा परमात्मा सदा मौज मानदा है। साचा साहिब साची नाई पाक्या पो अपार। परमात्मा सच है, उसका नाम भी सच है, अते उसके नाम नू बहुत प्यार दे नाल उच्चारण किया है। आखे मंगे देई दे दात करे दातार। जी प्रार्थना करते हैं कि सानू खैर पा अते ओ परमात्मा सब नू दाता बख्शदा है। फिर की अगे रखिए जित दिसे दरबार, ता उस अगे की रखा जावे जिस द्वारा उसकी दरगाह का दर्शन हो जावे। मौके बोलन बोलिए जित सुन तरे प्यार, असी अपने मुखां तो केड़े बचन उचारीए जिन्हां नू सुन के वह साडे नाल प्यार करन लग जावे। अमृत वेला सच नाम वड्याई विचार। गुरु नानक देव जी कहते हैं कि सवेरे सत नाम का उचारण कर अते उस परमात्मा के गुणा नू ध्यान कर। गर्मी आवे कपड़ा नदरी मोख द्वार। चंगे कर्मा द्वारा ही ये देह रूपी पोशाक प्राप्त होंदी है अते उसी परमात्मा की दया दे नाल मुक्ति का दरवाजा मिलता है। नानक इवे जानिए सब आपे सच्यार। बस ये समझ लो कि हे नानक कि परमात्मा ही अपने आप सब कुछ करता है। थापया ना जाए किता ना होए, ओ किसे तो बनाया नहीं जाता अते ना ही किधरे टिकाया जा सकता है। आपे आप निरंजन सोए, ओ पवित्र परमात्मा सारा कुछ आप ही है। जिन सेव्या तिन पाया मान, जिस भी इंसान ने उस परमात्मा की सेवा ते पूजा कीती उसनू वड्याइयां प्राप्त होईयां। नानक गावीए गुनी निदान, हे नानक उसकी सिफत दे खजाने दे गुण गाया कर। गावीए सुनिए मन पर रख्या पाओ, परमात्मा की प्रीत नू अपने दिल अंदर टिका के उसकी कीर्ति का गायन कर। दुख पर हर सुख कर लै जाए, इस तरह तेरी हर तकलीफ दूर हो जाएगी ते तू खुशी अपने ग्रह नू ले जावेगा। गुरमुख नादन गुरमुख वेदन गुरमुख रहा समाई। गुरबाणी एक परमात्मा का कलाम है। गुरबाणी का ज्ञान अते गुरबाणी राही ही परमात्मा नू सारे व्यापक अनुभव किया जा सकता है। गुर ईसर गुर गोरख ब्रह्मा गुर पार्वती माई। गुरु ही शिव है, विष्णु ते ब्रह्मा है, गुरु ही पार्वती गुरु ही लक्ष्मी है। जे हो जाना आखा नाही कहना कथन न जाई, जे मैं रब नू जान भी लवां तां भी उसका वर्णन नहीं किया जा सकता क्योंकि बचना द्वारा उसनू बयान नहीं किया जा सकता। बुरा एक दे बुझाई, गुरु ने मैनू एक गल समझा दिती है, सबना जियां का एक दाता सो मैं विसर न जाई। सारे जीवा का केवल एक ही परमात्मा है, वह मैनू कदे भी ना भुले। तीर्थ नावां जे तिस पावां बिन पाणे की नाई करी, जेकर मैं उस परमात्मा नू चंगा लग जावां तां इह मेरा तीर्थ अस्थान दे इशनान दे बराबर है। उसनू चंगा लगन दे बिना इशनान दा की लाभ है। जेती सिष्ट उपाई वेखां बिन करमा के मिले लई, उसदे साझे होए जीवां नू जिहड़े मैं तकदा हाँ शुभ करमा वाजों उसनू की मिलदा है अते उह की लैंदे हन। मत वित रतन जवाहर मानक जे एक गुर की सिख सुनी, मन दे अंदर हीरे जवाहर ते लाल हन, जेकर तू गुरा दी एक भी सिक्ख्या नू सरवन करके अमल कर लवे। गुरा एक दे बुझाई, मेरे गुरु ने मैनू एक गल समझा दिती है, सबना जिया का एक दाता सो मैं विसर ना जाई। सारिया जीवा दा केवल एक ही परमात्मा है, वह मैनू कदे भी नहीं भुले। जे जुग चारे आर जां होर सुनी होए, भावें इंसान की उम्र चार जुगा दी होवे या उस तो भी दस गुना हो जाए, नवा खंडा विच जानिए नाल चले सब कोए। भावें वह नौ ग्रहां विच प्रसिद्ध होवे अते सारे ग्रह उसके मगर या उसके नाल तुरते हों, चंगा ना रखाई के जस की रजग ले, भावें वह सब तो उत्तम नाम रखवा लवे या संसार दे अंदर उसकी बहुत सारी उपमा होंदी होवे। जे तिस नजर ना आवे तो बात ना पूछे के, इन्ना कुछ प्राप्त करन तो बाद भी जे परमात्मा दे दृष्टि दा वो पात्र नहीं तां उसकी कोई भी परवाह नहीं करेगा। ईटा अंदर कीट कर दोषी दोस्त रे, ऐसे मनुख उपर नाम नू भुलन दा जुर्म ला के दोषी ठहरा जाएगा ते उसनू कीड़िया विच्चों भी नीच मकोड़ा गिणिया जाएगा। नानक निर्गुण गुण करे गुणवंतियां गुण दे, हे नानक परमात्मा जिन्हां कोल कोई गुण नहीं है उन्हां नू गुण दिंदा है अते जिन्हां कोल गुण ने उन्हां नू होर भी गुण बख्शदा है। तेहा कोई न सुझे जे तिस गुण कोई करे,
मैं किसी इहो जिहे दा ख्याल नहीं कर सकता जेड़ा उसनू कोई गुण दे सके। सुनिए सिद्ध पीर सुरनाथ, वाहिगुरु दे नाम नू सरवण करन नाल प्राणी पूर्ण पुरश, धार्मिक आगू, रूहानी योद्धा अते वड्डा योगी हो जांदा है। सुनिए तरत तवल आकाश, वाहिगुरु दे नाम नू सरवण करन द्वारा प्राणी नू धरती, उस नू धारण शक्ति ते आसमान दी असलियत दा पता लग जांदा है। सुनिए दीप लो पाताल, वाहिगुरु दे नाम नू सरवण करन नाल आदमी नू महादीपां, आकाशां दे मंडलां अते धरती दे हेठां दी सृष्टि वंड दे पातालां दी पूरी सूझ हो जांदी है। सुनिए पवन सके काल, नाम नू सरवण करन नाल मौत भी असर नहीं करती, नानक भगता सदा विगास। हे नानक, नाम विच जुड़न वाले भगत हमेशा आनंद मानते हैं। सुनिए दुख पाप का नाश, नाम नू जपन नाल दुखा ते पापा दा नाश हो जाता है। सुनिए ईश्वर ब्रह्मा इंद, परमात्मा दे नाम नू सिमरन करन नाल शिव ब्रह्मा ते इंद्र दी सोझी मिलती है। सुनिए मुख सलाहन मंद, नाम नू जपन नाल मंदा मनुख भी मूहो रब नू सलाहन लग पाता है। सुनिए जोग जुगत तन भेद, नाम सुनने नाल इंसान परमात्मा नाल जुड़ जाता है अते शरीरां दे भेद नू जान लैंदा है। सुनिए सासत सिमरत वेद, नाम सुनने नाल धार्मिक ग्रंथां, शास्त्रां अते वेदां दे ज्ञान दा पता चल जाता है। नानक भगता सदा विकास। हे नानक, नाम विच जुड़न वाले भगत हमेशा आनंद मानते हैं। सुनिए दुख पाप का नाश, नाम जपन नाल दुखा ते पापा दा नाश हो जाता है। सुनिए सत संतोख ज्ञान, नाम जपन नाल सच्चाई अते ब्रह्म विचार प्राप्त हो जाते हैं। सुनिए 68 का इसनान, नाम जपन नाल 18 तीर्थां उत्ते इसनान दा फल प्राप्त हो जाता है। सुनिए पढ़ पढ़ पावे मान, नाम नू सुनन नाल अते पढ़न नाल आदमी इज्जत पाउंदा है। सुनिए लागे सहज ध्यान, नाम नू सुनन नाल मन पूर्ण अडोलता विच टिक जाता है। नानक भगता सदा विकास। हे नानक, नाम विच जुड़न वाले भगत हमेशा आनंद मानते हैं। सुनिए दुख पाप का नाश, नाम जपन नाल दुखा दे पापा दा नाश हो जाता है। सुनिए सरा गुना के गा, नाम जपन नाल मनुख बेअंत गुणा दी सूझ वाला हो जाता है। सुनिए शेख पीर पातशाह, नाम जपन नाल परमात्मा मनुख नू शेख पीर अते बादशाह बना दिंदा है। सुनिए अंधे पावे राह, नाम नू सुनन नाल अन्ना इंसान भी रस्ता लभ लैंदा है। सुनिए हथ होवे असगा, नाम जपन नाल अथाह साहिब दी थां आ जाती है। नानक भगता सदा विगास। हे नानक, नाम विच जुड़न वाले भगत हमेशा आनंद मानते हैं। सुनिए दुख पाप का नाश, नाम जपन नाल दुखा ते पापा दा नाश हो जाता है। मन्ने गीकत कही न जाए, जो प्राणी परमात्मा दी गल मान लैंदा है उसकी हालत बयान नहीं की जा सकती। जे को कहे पिछे पछताए, जे कोई बयान करन दी कोशिश करता है वह मगरों पछतांदा है। कागज़ कलम ना लिखनहार, कोई कागज लेखनी ते लिखारी नहीं। मन्ने का बह करन विचार, जिस नाल बैठ के नाम मनन वाले दी दशा लिखी या सोची विचारी जा सके। ऐसा नाम निरंजन होए, परमात्मा दा नाम एहो जिहा पवित्र है। जे को मन जाने मन कोई, जे कोई दिलो मन्ने इसनों मान लवे ता ओ माया रहित हो जाता है। मन्ने सुरत होवे मन बुद्ध, नाम नू मनन नाल चित दे अंदर ईश्वरी ज्ञान जाग जाता है। मन्ने सकल पवन की सुध, नाम नू मनन वाले नू सारे मंडलों की पहचान हो जाती है। मन्ने मूँह छोटा ना खाए, नाम नू मनन वाला अपने चेहरे उत्ते सट्टा नहीं सहारदा। मन्ने जम के साथ ना जाए, नाम नू मनन वाले जम्मा दे नाल नहीं जाते। ऐसा नाम निरंजन होए, परमात्मा दा नाम ऐसा है। जे को मन जाने मन कोए, जे कोई दिलो इस नू मान लवे ता वो माया रहित हो जाता है। मन्ने मार्ग ठाग ना पाए, नाम उत्ते भरोसा रखण वाले नू राह विच रुकावट नहीं आउंदी। मन्ने पथ से प्रगट जाए, नाम उत्ते भरोसा रखण वाला इज्जत अते प्रसिद्धता नाल जाता है। मन्ने मग ना चले पंथ, नाम उत्ते भरोसा रखण वाला संसारी राह अते कर्मकांडी धार्मिक रस्त्या उत्ते नहीं तुरदा। मन्ने तरप सेती संबंध, नाम उत्ते भरोसा रखण वाले दा धर्म नाल पक्का जोड़ हो जाता है। ऐसा नाम निरंजन होए, परमात्मा दा नाम एहो जिहा है। जे को मन जाने मन कोई, जे कोई इस नू दिलो मन लवे ता ओ माया रहित हो जाता है। मन्ने पावे मोक द्वार,
ਨਾਮ ਨੂੰ ਮੰਨਣ ਵਾਲਾ ਮੁਕਤੀ ਦਾ ਦਰਵਾਜ਼ਾ ਪਾ ਲੈਂਦਾ ਹੈ। ਮੰਨੇ ਪਰਵਾਰ ਸਾਦਾਰ, ਨਾਮ ਨੂੰ ਮੰਨਣ ਵਾਲਾ ਆਪਣੇ ਸਾਖ ਸਹਿਣ ਨੂੰ ਸੁਧਾਰ ਲੈਂਦਾ ਹੈ। ਮੰਨੇ ਤਰੇ ਤਾਰੇ ਗੁਰਸਿੱਖ, ਨਾਮ ਨੂੰ ਮੰਨਣ ਵਾਲਾ ਆਪ ਤਰਦਾ ਹੈ ਅਤੇ ਹੋਰਨਾਂ ਨੂੰ ਵੀ ਤਾਰਦਾ ਹੈ। ਮੰਨੇ ਨਾਨਕ ਪਵੇ ਨਾ ਪਿੱਕ, ਨਾਮ ਨੂੰ ਮੰਨਣ ਵਾਲਾ ਮੰਗਦਾ ਨਹੀਂ ਫਿਰਦਾ। ਐਸਾ ਨਾਮ ਨਿਰੰਜਨ ਹੋਏ, ਪਰਮਾਤਮਾ ਦਾ ਨਾਮ ਐਸਾ ਹੈ। ਜੇ ਕੋ ਮਨ ਜਾਣੇ ਮਨ ਕੋਏ, ਜੇ ਕੋਈ ਦਿਲੋਂ ਇਸ ਨੂੰ ਮੰਨ ਲਵੇ ਤਾਂ ਉਹ ਮਾਇਆ ਰਹਿਤ ਹੋ ਜਾਂਦਾ ਹੈ। ਪੰਜ ਪਰਵਾਨ ਪੰਜ ਪ੍ਰਧਾਨ, ਉੱਤਮ ਜਨ ਮਕਬੂਲ ਹਨ ਅਤੇ ਮੁਖੀ ਹੀ ਮਹਾਨ ਹਨ। ਪੰਚੇ ਪਾਵੇ ਦਰਗਹਿ ਮਾਨ, ਉੱਤਮ ਜਨ ਸੱਚੇ ਦਰਬਾਰ ਅੰਦਰ ਆਦਰ ਪਾਉਂਦੇ ਹਨ। ਪੰਚੇ ਸੋਹੇ ਦਰ ਰਾਜਾਨ, ਉੱਤਮ ਜਨ ਸ਼ਾਹੀ ਦਰਬਾਰਾਂ ਅੰਦਰ ਸੁੰਦਰ ਲੱਗਦੇ ਹਨ। ਪੰਚਾ ਕਾ ਗੁਰ ਏਕ ਧਿਆਨ, ਉੱਤਮ ਜਨਾਂ ਦੀ ਬਿਰਤੀ ਕੇਵਲ ਗੁਰੂ ਨਾਲ ਹੀ ਜੁੜਦੀ ਹੈ। ਜੇ ਕੋ ਕਹੇ ਕਰੇ ਵਿਚਾਰ, ਜੇ ਕੋਈ ਕਿਤਨਾ ਹੀ ਵਿਚਾਰ ਕਰਕੇ ਕਹਿਣ ਦਾ ਯਤਨ ਕਰੇ, ਕਰਤੇ ਕੇ ਕਰਨੇ ਨਹੀਂ ਸਮਾਰ, ਉਸ ਸਿਰਜਣਹਾਰ ਦੇ ਕੰਮਾਂ ਦੀ ਗਿਣਤੀ ਨਹੀਂ ਹੋ ਸਕਦੀ। ਧੌਲ ਧਰਮ ਦਇਆ ਕਾ ਪੂਤ, ਬਲਦ ਜਿਸ ਨੂੰ ਸੰਸਾਰ ਦਾ ਸਹਾਰਾ ਕਹਿੰਦੇ ਹਨ ਉਹ ਧਰਮ ਹੀ ਹੈ, ਜੋ ਕਿ ਦਇਆ ਦਾ ਪੁੱਤਰ ਹੈ। ਸੰਤੋਖ ਥਾਪ ਰੱਖਿਆ ਜਿਨਸੂਤ, ਜਿਸ ਨੇ ਮਰਿਆਦਾ ਨਾਲ ਸੰਤੋਖ ਨੂੰ ਕਾਇਮ ਕੀਤਾ ਹੋਇਆ ਹੈ। ਜੇ ਕੋ ਬੁੱਝੇ ਹੋਵੇ ਸੱਚਿਆਰ, ਜੇ ਕੋਈ ਇਸ ਨੂੰ ਸਮਝ ਲਵੇ ਤਾਂ ਸੱਚਾ ਹੋ ਸਕਦਾ ਹੈ। ਧਵਲੇ ਉੱਪਰ ਕੀਤਾ ਪਾਰ, ਉਸ ਬਲਦ ਉੱਤੇ ਕਿਤਨਾ ਭਾਰ ਹੋਏਗਾ। ਧਰਤੀ ਹੋਰ ਪਰੇ ਹੋਰ ਹੋਰ, ਇਸ ਧਰਤੀ ਤੋਂ ਪਰੇ ਹੋਰ ਧਰਤੀ ਹੈ ਅਤੇ ਇਸ ਤਰ੍ਹਾਂ ਹੀ ਹੋਰ ਕਈ ਧਰਤੀਆਂ ਹਨ। ਤਿਸ 'ਤੇ ਭਾਰ ਤਲੇ ਕਵਨ ਜੋਰ, ਐਸੀ ਕੌਣ ਸੀ ਸ਼ਕਤੀ ਹੈ ਜੋ ਉਹਨਾਂ ਦੇ ਬੋਝ ਨੂੰ ਹੇਠੋਂ ਚੁੱਕੀ ਹੋਈ ਹੈ। ਜੀ ਜਾਤ ਰੰਗਾਂ ਕੇ ਨਾਉ, ਜੀਵ ਜੋ ਕਈ ਜਾਤਾਂ ਅਤੇ ਰੰਗਾਂ ਦੇ ਹਨ, ਸਭਨਾ ਲਿਖਿਆ ਬੁੜੀ ਕਲਾਮ, ਉਹਨਾਂ ਸਭਨਾ ਦੇ ਮੱਥੇ ਉੱਤੇ ਲੇਖਾ ਇੱਕ ਵਗਦੀ ਕਲਮ ਨੇ ਲਿਖਿਆ ਹੈ। ਇਹ ਲੇਖਾ ਲਿਖ ਜਾਣੇ ਕੋਏ, ਇਹ ਹਿਸਾਬ ਕਿਤਾਬ ਵੇਲੇ ਹੀ ਲਿਖਣਾ ਜਾਣਦੇ ਹਨ। ਲੇਖਾ ਲਿਖਿਆ ਕੇਤਾ ਹੋਏ, ਲੇਖਾ ਪੱਤ ਇਹ ਕਿੱਡਾ ਵੱਡਾ ਹੋਵੇਗਾ। ਕੇਤਾ ਤਾਂ ਸੁਹਾਲਿਆ ਰੂਪ, ਹੇ ਪਰਮਾਤਮਾ ਤੇਰੀ ਕਿੰਨੀ ਸ਼ਕਤੀ ਅਤੇ ਮਨਮੋਹਨੀ ਸੁੰਦਰਤਾ ਹੈ। ਕੇਤੀ ਦਾਤ ਜਾਣੇ ਕੌਣ ਕੂਤ, ਇਸਦਾ ਅੰਦਾਜ਼ਾ ਕੌਣ ਲਗਾ ਸਕਦਾ ਹੈ। ਕੀਤਾ ਪਸਾਓ ਇੱਕੋ ਕਵਾਓ, ਇੱਕੋ ਸ਼ਬਦ ਨਾਲ ਪ੍ਰਭੂ ਨੇ ਸਾਰੀ ਸ੍ਰਿਸ਼ਟੀ ਦਾ ਵਿਸਥਾਰ ਕਰ ਦਿੱਤਾ ਹੈ। ਤਿਸਦੇ ਹੋਏ ਲੱਕ ਦਰਿਆਓ, ਇਸ ਦੁਆਰਾ ਰਚਨਾ ਦੇ ਲੱਖਾਂ ਦਰਿਆ ਵਹਿਣੇ ਸ਼ੁਰੂ ਹੋ ਗਏ। ਕੁਦਰਤ ਕਵਨ ਕਹਾਂ ਵਿਚਾਰ, ਤੈਨੂੰ ਜਾਂ ਤੇਰੀ ਸ਼ਕਤੀ ਨੂੰ ਬਿਆਨ ਕਰਨ ਦੀ ਮੇਰੇ ਵਿੱਚ ਤਾਕਤ ਨਹੀਂ ਹੈ। ਵਾਰਿਆ ਨਾ ਜਾਵਾਂ ਏਕ ਵਾਰ, ਮੈਂ ਇੱਕ ਵਾਰੀ ਵੀ ਤੇਰੇ ਉੱਤੇ ਕੁਰਬਾਨ ਨਹੀਂ ਹੋ ਸਕਦਾ। ਜੋ ਤੁਦ ਭਾਵੇ ਸਾਈਂ ਭਲੀ ਕਾਰ, ਜੋ ਤੈਨੂੰ ਚੰਗਾ ਲੱਗਦਾ ਹੈ ਉਹੀ ਚੰਗਾ ਕੰਮ ਹੈ। ਤੂੰ ਸਦਾ ਸਲਾਮਤ ਨਿਰੰਕਾਰ, ਇਹ ਸਰੂਪ ਰਹਿਤ ਪਰਮਾਤਮਾ ਤੂੰ ਸਦਾ ਤੋਂ ਹੀ ਨਵਾਂ ਨਰੋਇਆ ਹੈ। ਅਸੰਖ ਜਪ ਅਸੰਖ ਪਾਓ, ਤੇਰੇ ਭਜਨ ਅਣਗਿਣਤ ਹਨ ਅਤੇ ਉਹ ਅਣਗਿਣਤ ਹਨ ਜੋ ਤੇਰੇ ਪ੍ਰੇਮ ਦੇ ਨਾਲ ਭਜਨ ਕਰਦੇ ਹਨ। ਅਸੰਖ ਪੂਜਾ ਅਸੰਖ ਤਪਤਾਓ, ਤੇਰੀ ਪੂਜਾ ਅਤੇ ਤਪ ਕਰਨ ਵਾਲੇ ਅਣਗਿਣਤ ਹਨ। ਅਸੰਖ ਗ੍ਰੰਥ ਮੁੱਖ ਵੇਦ ਪਾਠ, ਐਸੇ ਲੋਕ ਵੀ ਅਣਗਿਣਤ ਹਨ ਜੋ ਤੇਰੀ ਧਾਰਮਿਕ ਪੁਸਤਕਾਂ ਅਤੇ ਵੇਦਾਂ ਨੂੰ ਮੂਜਵਾਨੀ ਪਾਠ ਕਰਦੇ ਹਨ। ਅਸੰਖ ਜੋਗ ਮਨ ਰਹੇ ਉਦਾਸ, ਅਣਗਿਣਤ ਹਨ ਜੋਗੀ ਚਿੱਤ ਵਿੱਚ ਜੋ ਦੁਨੀਆਂ ਵੱਲੋਂ ਉਪਰਾਮ ਰਹਿੰਦੇ ਹਨ। ਸੰਖ ਭਗਤ ਗੁਣ ਗਿਆਨ ਵਿਚਾਰ, ਐਸੇ ਅਨੁਰਾਗੀ ਲੋਕ ਵੀ ਅਣਗਿਣਤ ਹਨ ਜੋ ਪ੍ਰਭੂ ਦੀਆਂ ਵਡਿਆਈਆਂ ਅਤੇ ਬੋਧ ਨੂੰ ਸੋਚਦੇ ਸਮਝਦੇ ਹਨ। ਸੰਖ ਸਤੀ ਅਸੰਖ ਦਾਤਾ, ਅਣਗਿਣਤ ਹਨ ਪਵਿੱਤਰ ਪੁਰਸ਼ ਅਤੇ ਅਣਗਿਣਤ ਹਨ ਪੁੰਨਦਾਨ ਕਰਨ ਵਾਲੇ। ਅਸੰਖ ਸੂਰ ਮੂੰਹ ਪਖਸਾਰ, ਐਸੇ ਯੋਧੇ ਵੀ ਅਣਗਿਣਤ ਹਨ ਜੋ ਮੂੰਹ ਉੱਤੇ ਲੋਹੇ ਦੀਆਂ ਸੱਟਾਂ ਨੂੰ ਸਹਾਰਦੇ ਹਨ। ਅਸੰਖ ਮੌਨ ਲਿਵਲਾਏ ਤਾਰ, ਐਸੇ ਰਿਸ਼ੀ ਵੀ ਅਣਗਿਣਤ ਹਨ ਜੋ ਚੁੱਪ ਚੁਪੀਤੇ ਆਪਣੀ ਪ੍ਰੀਤ ਅਤੇ ਬਿਰਤੀ ਪ੍ਰਭੂ ਦੇ ਉੱਤੇ ਕੇਂਦਰਿਤ ਰੱਖਦੇ ਹਨ। ਕੁਦਰਤ ਕਵਨ ਕਹਾਂ ਵਿਚਾਰ, ਤੈਨੂੰ ਜਾਂ ਤੇਰੇ ਇਲਮ ਨੂੰ ਬਿਆਨ ਕਰਨ ਦੀ ਮੇਰੇ ਵਿੱਚ ਕਿਹੜੀ ਤਾਕਤ ਹੈ। ਵਾਰਿਆ ਨਾ ਜਾਵਾਂ ਏਕ ਵਾਰ, ਮੈਂ ਇੱਕ ਵਾਰੀ ਵੀ ਤੇਰੇ ਉੱਤੇ ਕੁਰਬਾਨ ਨਹੀਂ ਹੋ ਸਕਦਾ। ਜੋ ਤੁਦ ਪਾਵੇ ਸਾਈ ਭਲੀ ਕਾਰ, ਤੈਨੂੰ ਜੋ ਚੰਗਾ ਲੱਗਦਾ ਹੈ ਉਹੀ ਕੰਮ ਚੰਗਾ ਹੈ। ਤੂੰ ਸਦਾ ਸਲਾਮਤ ਨਿਰੰਕਾਰ, ਇਹ ਪਰਮਾਤਮਾ ਤੂੰ ਸਦੀਵ ਤੋਂ ਹੀ ਨਵਾਂ ਨਰੋਇਆ ਹੈ। ਅਸੰਖ ਮੂਰਖ ਅੰਧਖੋਰ, ਅਣਗਿਣਤ ਮਹਾਨ ਅੰਨੇ ਮੂੜ ਹਨ। ਅਸੰਖ ਚੋਰ ਹਰਾਮਖੋਰ, ਅਣਗਿਣਤ ਹੀ ਤਸਕਰ ਅਤੇ ਹੋਰਨਾਂ ਦਾ ਮਾਰ ਖਾਣ ਵਾਲੇ ਹਨ। ਅਸੰਖ ਅਮਰ ਕਰ ਜਾਏ ਜੋੜ, ਐਸੇ ਵੀ ਅਣਗਿਣਤ ਲੋਕ ਹਨ ਜੋ ਧੱਕੇ ਨਾਲ ਰਾਜ ਕਰਕੇ ਤੁਰ ਜਾਂਦੇ ਹਨ। ਅਸੰਖ ਗਲਵੱਡ ਹੱਤਿਆ ਕਮਾਏ, ਐਸੇ ਲੋਕ ਵੀ ਅਣਗਿਣਤ ਹਨ ਜੋ ਖੂਨ ਕਰਦੇ ਹਨ। ਅਸੰਖ ਪਾਪੀ ਪਾਪ ਕਰ ਜਾਏ, ਐਸੇ ਵੀ ਅਣਗਿਣਤ ਗੁਨਾਹਗਾਰ ਹਨ ਜੋ ਗੁਨਾਹ ਹੀ ਕਰਦੇ ਜਾਂਦੇ ਹਨ। ਸੰਖ ਕੁੜਿਆਰ ਕੂੜੇ ਫਿਰਾਏ, ਐਸੇ ਲੋਕ ਵੀ ਅਣਗਿਣਤ ਹਨ ਜਿਹੜੇ ਝੂਠ ਅੰਦਰ ਭਟਕਦੇ ਹਨ। ਅਸੰਖ ਮਲੇਛ ਮਲ ਪੱਖਾਏ,
ਅਣਗਿਣਤ ਹਨ ਐਸੇ ਲੋਕ ਜੋ ਗੰਦਗੀ ਨੂੰ ਆਪਣੇ ਹਾਰ ਵਿੱਚ ਖਾਂਦੇ ਹਨ। ਅਸੰਖ ਨਿੰਦਕ ਸਿਰ ਕਰੇ ਭਾਰ, ਅਣਗਿਣਤ ਕਲੰਕ ਲਾਉਣ ਵਾਲੇ ਹਨ ਜੋ ਸਿਰ 'ਤੇ ਪਾਪਾਂ ਦੇ ਬੋਝ ਚੁੱਕਦੇ ਹਨ। ਨਾਨਕ ਨੀਚ ਕਹੇ ਵਿਚਾਰ, ਗੁਰੂ ਨਾਨਕ ਦੇਵ ਜੀ ਕਹਿੰਦੇ ਹਨ ਕਿ ਮੈਂ ਤਾਂ ਨੀਵਾਂ ਹਾਂ ਜੋ ਇਸਦਾ ਵਰਣਨ ਕਰ ਰਿਹਾ ਹਾਂ। ਵਾਰਿਆ ਨਾ ਜਾਵਾਂ ਏਕ ਵਾਰ, ਮੈਂ ਇੱਕ ਵਾਰੀ ਵੀ ਤੇਰੇ ਉੱਤੋਂ ਕੁਰਬਾਨ ਨਹੀਂ ਹੋ ਸਕਦਾ। ਜੋ ਤੁਧ ਭਾਵੇ ਸਾਈ ਪਰਿਕਾਰ, ਜੋ ਤੈਨੂੰ ਚੰਗਾ ਲੱਗਦਾ ਹੈ ਉਹੀ ਚੰਗਾ ਕੰਮ ਹੈ। ਤੂੰ ਸਦਾ ਸਲਾਮਤ ਨਿਰੰਕਾਰ, ਹੇ ਪਰਮਾਤਮਾ ਤੂੰ ਸਦਾ ਤੋਂ ਹੀ ਨਵਾਂ ਨਰੋਇਆ ਹੈ। ਅਸੰਖ ਨਾਉ ਅਸੰਖ ਥਾਉ, ਅਣਗਿਣਤ ਹਨ ਤੇਰੇ ਨਾਮ ਅਤੇ ਅਣਗਿਣਤ ਤੇਰੇ ਨਿਵਾਸ ਅਸਥਾਨ ਹਨ। ਅਗਮ ਅਗਮ ਅਸੰਖ ਲੋ, ਅਣਗਿਣਤ ਜਨ ਤੇਰੇ ਮੰਡਲ 'ਤੇ ਅਪਹੁੰਚ ਹਨ। ਅਸੰਖ ਕਰੇ ਸਿਰ ਪਾਰ ਹੋਏ, ਅਣਗਿਣਤ ਆਖਦਿਆਂ ਹੀ ਸਿਰ ਉੱਤੇ ਭਾਰ ਹੁੰਦਾ ਹੈ। ਅੱਖਰੀ ਨਾਮ ਅੱਖਰੀ ਸਾਡਾ, ਸ਼ਬਦਾਂ ਰਾਹੀਂ ਤੇਰਾ ਨਾਮ ਉਚਾਰਿਆ ਜਾਂਦਾ ਹੈ ਅਤੇ ਸ਼ਬਦਾਂ ਰਾਹੀਂ ਹੀ ਤੇਰਾ ਜਸ ਕੀਤਾ ਜਾਂਦਾ ਹੈ। ਅੱਖਰੀ ਗਿਆਨ ਗੀਤ ਗੁਣਗਾ, ਸ਼ਬਦਾਂ ਰਾਹੀਂ ਤੇਰੀ ਗਿਆਤ ਅਤੇ ਤੇਰੀਆਂ ਵਡਾਈਆਂ ਦੇ ਗੁਣ ਗਾਏ ਜਾਂਦੇ ਹਨ। ਅੱਖਰੀ ਲਿਖਣ ਬੋਲਣ ਬਾਣ, ਅੱਖਰਾਂ ਅੰਦਰ ਉਚਾਰਨ ਕੀਤੀ ਹੋਈ ਬਾਣੀ ਲਿਖੀ ਜਾਂਦੀ ਹੈ। ਅੱਖਰਾਂ ਸਿਰ ਸੰਯੋਗ ਵਿਖਾਣ, ਅੱਖਰਾਂ ਨਾਲ ਪ੍ਰਾਣੀ ਦੇ ਮੱਥੇ ਉੱਤੇ ਉਸਦੀ ਕਿਸਮਤ ਬਿਆਨ ਕੀਤੀ ਹੋਈ ਹੈ। ਜਿਨੇ ਲਿਖੇ ਤਿਸ ਸਿਰ ਨਾਹੀਂ, ਜਿਸ ਨੇ ਸੰਯੋਗ ਦੇ ਅੱਖਰ ਲਿਖੇ ਹਨ ਉਸਦੇ ਸੀਸ ਉੱਤੇ ਇਹ ਅੱਖਰ ਨਹੀਂ ਹਨ। ਜੇ ਫਰਮਾਏ ਤਿਪਤੇ ਪਾਏ, ਜਿਸ ਤਰ੍ਹਾਂ ਉਹ ਹੁਕਮ ਕਰਦਾ ਹੈ ਉਸੇ ਤਰ੍ਹਾਂ ਹੀ ਇਨਸਾਨ ਹਾਸਿਲ ਕਰਦਾ ਹੈ। ਜੇਤਾ ਕੀਤਾ ਤੇਤਾ ਨਾਉ, ਜਿੰਨੀ ਵੱਡੀ ਤੇਰੀ ਰਚਨਾ ਹੈ ਉਨੀ ਵੱਡੀ ਹੀ ਤੇਰੀ ਕੀਰਤੀ ਹੈ। ਵਿਨਾ ਵਿਨਾ ਹੀ ਕੋ ਥਾਉ, ਨਾਮ ਤੋਂ ਬਿਨਾਂ ਹੋਰ ਕੋਈ ਥਾਂ ਨਹੀਂ। ਕੁਦਰਤ ਕਵਨ ਕਹਾਂ ਵਿਚਾਰ, ਤੈਨੂੰ ਜਾਂ ਤੇਰੇ ਇਲਮ ਨੂੰ ਬਿਆਨ ਕਰਨ ਦੀ ਮੇਰੇ ਵਿੱਚ ਤਾਕਤ ਨਹੀਂ ਹੈ। ਵਾਰਿਆ ਨਾ ਜਾਵਾਂ ਏਕ ਵਾਰ, ਮੈਂ ਇੱਕ ਵਾਰੀ ਵੀ ਤੇਰੇ ਉੱਤੋਂ ਕੁਰਬਾਨ ਨਹੀਂ ਹੋ ਸਕਦਾ। ਜੋ ਤੁਧ ਭਾਵੇ ਸਾਈ ਪਰਿਕਾਰ, ਜੋ ਤੈਨੂੰ ਚੰਗਾ ਲੱਗਦਾ ਹੈ ਉਹੀ ਚੰਗਾ ਕੰਮ ਹੈ। ਤੂੰ ਸਦਾ ਸਲਾਮਤ ਨਿਰੰਕਾਰ, ਹੇ ਪਰਮਾਤਮਾ ਤੂੰ ਸਦਾ ਤੋਂ ਹੀ ਨਵਾਂ ਨਰੋਇਆ ਹੈ। ਭਰੀਏ ਹੱਥ ਪੈਰ ਤਨ ਦੇ, ਜੇ ਹੱਥ ਪੈਰ ਸਰੀਰ ਅਤੇ ਪਿੰਡਾਂ ਲਿਬੜ ਜਾਣ, ਪਾਣੀ ਧੋਤੇ ਉਤਰਸਖੇ, ਪਾਣੀ ਨਾਲ ਧੋਤਿਆਂ ਮਿੱਟੀ ਲੈ ਜਾਂਦੀ ਹੈ। ਮੂਤ ਪਲੀਤੀ ਕੱਪੜ ਹੋਏ, ਪਿਸ਼ਾਬ ਨਾ ਗੰਦਾ ਹੋਇਆ ਬਸਤਰ, ਦੇ ਸਾਬਣ ਲਈਏ ਉਹ ਧੋਏ, ਉਸਨੂੰ ਸਾਬਣ ਲਾ ਕੇ ਸਾਫ਼ ਸੁਥਰਾ ਕਰ ਸਕਦੇ ਹਾਂ। ਭਰੀਏ ਮਤ ਪਾਪਾ ਕੇ ਸੰਗ, ਗੁਨਾਹ ਦੇ ਨਾਲ ਗੰਦੀ ਹੋਈ ਆਤਮਾ, ਉਹ ਧੋਪੇ ਨਾਵੇਂ ਕੇ ਰੰਗ, ਉਹ ਹਲੀ ਨਾਮ ਦੀ ਪ੍ਰੀਤ ਨਾਲ ਧੋਤੀ ਜਾਂਦੀ ਹੈ। ਪੁੰਨੀ ਪਾਪੀ ਆਖਣ ਨਾਹੀਂ, ਕੇਵਲ ਮੂੰਹ ਜ਼ੁਬਾਨੀ ਕਹਿਣ ਨਾਲ ਆਦਮੀ ਨੇਕ ਅਤੇ ਐਬੀ ਨਹੀਂ ਬਣਦਾ। ਕਰ ਕਰ ਕਰਨਾ ਲਿਖ ਲੈ ਜਾਏ, ਬਾਰੰਬਾਰ ਕੀਤੇ ਹੋਏ ਕਰਮ ਦਿਲ ਉੱਤੇ ਲਿਖੇ ਜਾਂਦੇ ਹਨ। ਆਪੇ ਬੀਜ ਆਪੇ ਹੀ ਖਾਏ, ਆਦਮੀ ਖੁਦ ਬੀਜਦਾ ਹੈ ਅਤੇ ਖੁਦ ਹੀ ਵੱਢਦਾ ਹੈ। ਨਾਨਕ ਹੁਕਮੀ ਆਵੇ ਜਾਏ, ਹੇ ਨਾਨਕ ਰੱਬ ਦੇ ਹੁਕਮ ਨਾਲ ਇਨਸਾਨ ਆਉਂਦਾ ਅਤੇ ਜਾਂਦਾ ਹੈ। ਤੀਰਥ ਤਪ ਦਿਆਦਤ ਦਾਨ, ਯਾਤਰਾ ਤਪੱਸਿਆ ਰਹਿਮ ਅਤੇ ਖੈਰਾਤ ਦੇਣੀ, ਜੇ ਕੋ ਪਾਵੇ ਤਿਲਕਾ ਮਾਲ, ਜੇਕਰ ਪਰਮਾਤਮਾ ਚਾਹੇ ਤਾਂ ਉਸਨੂੰ ਸਨਮਾਨ ਮਿਲਦਾ ਹੈ। ਸੁਣਿਆ ਮੰਨਿਆ ਮਨ ਕੀਤਾ ਪਾਓ, ਜੇ ਕੋਈ ਦਿਲ ਨਾਲ ਹਰੀ ਨਾਮ ਨੂੰ ਸਰਵਣ ਅਤੇ ਪ੍ਰੀਤ ਕਰਦਾ ਹੈ, ਅੰਤਰਗਤ ਤੀਰਥ ਮਰ ਨਾਓ, ਉਹ ਆਪਣੇ ਅੰਦਰਲੇ ਧਰਮ ਅਸਥਾਨ ਵਿੱਚ ਚੰਗੀ ਤਰ੍ਹਾਂ ਨਹਾ ਕੇ ਮੁਕਤੀ ਪਾ ਲੈਂਦਾ ਹੈ। ਸਭ ਗੁਣ ਤੇਰੇ ਮੈਂ ਨਾ ਹੀ ਕੋਏ, ਸਭ ਚੰਗਿਆਈਆਂ ਤੇਰੀਆਂ ਹਨ, ਹੇ ਪਰਮਾਤਮਾ ਮੇਰੇ ਵਿੱਚ ਕੋਈ ਗੁਣ ਨਹੀਂ ਹੈ। ਬਿਨ ਗੁਣ ਕੀਤੇ ਭਗਤ ਨਾ ਹੋਏ, ਚੰਗਿਆਈਆਂ ਗ੍ਰਹਿਣ ਦਿੱਤੇ ਬਿਨਾਂ ਸੱਚੀ ਭਗਤੀ ਨਹੀਂ ਹੋ ਸਕਦੀ। ਸਵਾਸਥ ਆਤ ਬਾਣੀ ਬਰਮਾਓ, ਮੇਰੀ ਨਮਸਕਾਰ ਹੈ ਉਸ ਪਰਮਾਤਮਾ ਨੂੰ ਜੋ ਆਪ ਹੀ ਸੰਸਾਰੀ ਪਦਾਰਥ ਅਤੇ ਬ੍ਰਹਮਾ ਦੇ ਆਦਿਕ ਹੈ। ਸਤਿ ਸੁਹਾਨ ਸਦਾ ਮਨ ਚਾਓ, ਉਹ ਸੱਚਾ ਅਤੇ ਸੁੰਦਰ ਹੈ, ਪਰਮਾਨੰਦ ਸਦਾ ਹੀ ਉਸਦੇ ਚਿੱਤ ਅੰਦਰ ਵੱਸਦਾ ਹੈ। ਕਵਨ ਸੋ ਵੇਲਾ ਵਕਤ ਕਵਨ, ਕਵਨ ਤਿਤ ਕਵਨ ਵਾਰ, ਜਦੋਂ ਸ੍ਰਿਸ਼ਟੀ ਦੀ ਰਚਨਾ ਹੋਈ ਤਦੋਂ ਤੋਂ ਹੀ ਕੇਵਲ ਵਕਤ ਸੀ, ਕਿਹੜੀ ਥਿਤ ਅਤੇ ਕਿਹੜਾ ਦਿਹਾੜਾ ਸੀ। ਕਵਨ ਸੇ ਰੁਤਮਾਈ ਕਵਨ, ਜਿਤ ਹੋਆ ਆਕਾਰ, ਤਦੋਂ ਕਿਹੜੀ ਰੁੱਤ ਅਤੇ ਕਿਹੜਾ ਮਹੀਨਾ ਸੀ। ਵੇਲ ਨਾ ਪਾਇਆ ਪੰਡਤੀ ਜੇ ਹੋਵੇ ਲੇਖ ਪੁਰਾਣ, ਪੰਡਤਾਂ ਨੂੰ ਵੇਲੇ ਦਾ ਪਤਾ ਨਹੀਂ, ਭਾਵੇਂ ਪੁਰਾਣਾਂ ਦੀ ਲਿਖਤ ਅੰਦਰ ਇਸਦਾ ਜ਼ਿਕਰ ਵੀ ਹੋਇਆ ਹੈ। ਵਕਤ ਨਾ ਪਾਇਓ ਕਾਦੀਆਂ ਜੇ ਲਿਖਣ ਲੇਖ ਕੁਰਾਨ, ਨਾ ਹੀ ਕੋਈ ਕਾਜੀ ਜਿਹੜੇ ਕੁਰਾਨ ਦੀ ਲਿਖਤ ਲਿਖਦੇ ਹਨ ਸਮੇਂ ਨੂੰ ਜਾਣਦੇ ਹਨ। ਥਿੱਤੀ ਵਾਰ ਨਾ ਜੋਗੀ ਜਾਣੇ ਰੁੱਤ ਮਾਏ ਨਾ ਕੋਈ, ਨਾ ਹੀ ਜੋਗੀ ਨਾ ਹੀ ਕੋਈ ਹੋਰ,
ਚੰਦ ਦਾ ਦਿਹਾੜਾ, ਸਪਤਾਹ ਦਾ ਦਿਨ, ਮੌਸਮ ਅਤੇ ਮਹੀਨੇ ਨੂੰ ਜਾਣਦਾ ਹੈ। ਜਾ ਕਰਤਾ ਸ੍ਰਿਸ਼ਟੀ ਕੋ ਸਾਜੇ, ਆਪੇ ਜਾਣੇ ਸੋਈ। ਜੋ ਸਿਰਜਣਹਾਰ ਸ੍ਰਿਸ਼ਟੀ ਨੂੰ ਰਚਦਾ ਹੈ, ਉਹ ਆਪ ਹੀ ਵੇਲੇ ਨੂੰ ਜਾਣਦਾ ਹੈ। ਕਿਵ ਕਰ ਆਖਾ ਕਿਵ ਸਹਿਲਾਹੀ, ਕਿਉਂ ਵਰਨੀ ਕਿਉਂ ਜਾਣਾ। ਤੈਨੂੰ ਕਿਸ ਤਰ੍ਹਾਂ ਕਿਹਾ, ਕਿਸ ਤਰ੍ਹਾਂ ਸਲਾਹਿਆ, ਕਿਸ ਤਰ੍ਹਾਂ ਬਿਆਨ ਕੀਤਾ ਅਤੇ ਕਿਸ ਤਰ੍ਹਾਂ ਜਾਣਿਆ ਜਾ ਸਕਦਾ ਹੈ। ਨਾਨਕ ਆਖਣ ਸਭ ਕੋ ਆਖੇ, ਇੱਕ ਤੋਂ ਇੱਕ ਸਿਆਣਾ। ਨਾਨਕ ਸਾਰੇ ਤੇਰੀ ਕਥਾ ਵਰਣਨ ਕਰਦੇ ਹਨ ਅਤੇ ਇੱਕ ਨਾਲੋਂ ਇੱਕ ਵਧੇਰੇ ਅਕਲਮੰਦ ਹੈ। ਵੱਡਾ ਸਾਇਆ ਵੱਡੀ ਨਾਹੀਂ ਕੀਤਾ ਜਾਕਾ ਹੋਵੇ। ਵਿਸ਼ਾਲ ਹੈ ਉਹ ਪਰਮਾਤਮਾ ਅਤੇ ਵਿਸ਼ਾਲ ਹੈ ਉਸਦਾ ਨਾਮ। ਜੋ ਕੁਛ ਉਹ ਕਰਦਾ ਹੈ ਉਹੀ ਹੁੰਦਾ ਹੈ। ਨਾਨਕ ਜੇ ਕੋ ਆਪੋ ਜਾਣੇ, ਅੱਗੇ ਗਿਆ ਨਾ ਸੋਹੇ। ਨਾਨਕ ਜੇਕਰ ਕੋਈ ਜਾਣਾ ਆਪਣੇ ਆਪ ਨੂੰ ਕਰਨ ਯੋਗ ਮੰਨਦਾ ਹੈ ਤਾਂ ਉਹ ਰੱਬ ਦੀ ਦਰਗਾਹ ਵਿੱਚ ਚੰਗਾ ਨਹੀਂ ਲੱਗੇਗਾ। ਪਾਤਾਲਾ ਪਾਤਾਲ ਲੱਖ ਆਕਾਸ਼ਾਂ ਆਗਾਸ, ਪਾਤਾਲਾ ਦੇ ਹੇਠਾਂ ਵੀ ਪਾਤਾਲ ਹਨ ਅਤੇ ਆਕਾਸ਼ ਦੇ ਉੱਪਰ ਵੀ ਲੱਖਾਂ ਆਕਾਸ਼ ਹਨ। ਊੜਕ ਊੜਕ ਪਾਲਤ ਕੇ ਵੇਦ ਕਹਿਣ ਇੱਕ ਬਾਤ, ਉਹਨਾਂ ਨੂੰ ਜਦ ਲੱਭਣ ਲੱਗੇ ਤਾਂ ਢੂੰਡ ਢੂੰਡ ਕੇ ਵੇਦ ਕੇਵਲ ਇੱਕੋ ਗੱਲ ਕਹਿੰਦੇ ਹਨ ਕਿ ਅਸੀਂ ਹਫ ਗਏ ਹਾਂ। ਸਹਿਸ 18 ਕਹਿਣ ਕਿਤੇਬਾਂ ਅਸੂਲ ਇੱਕ ਤਾਤ, ਪੱਛਮੀ ਧਾਰਮਿਕ ਗ੍ਰੰਥ ਆਖਦੇ ਹਨ ਕਿ 18,000 ਆਲਮ ਹਨ, ਪਰੰਤੂ ਅਸਲ ਵਿੱਚ ਇੱਕੋ ਹੀ ਸਾਰ ਤੱਤ ਹੈ ਕਿ ਪਰਮਾਤਮਾ ਤੂੰ ਬੇਅੰਤ ਹੈ। ਲੇਖਾ ਹੋਏ ਤਾਂ ਲਿਖੀਏ, ਲੇਖੇ ਹੋਏ ਵਿਨਾਸ਼। ਜੇਕਰ ਉਸਦਾ ਕੋਈ ਹਿਸਾਬ ਕਿਤਾਬ ਹੋਵੇ ਕੇਵਲ ਤਾਂ ਹੀ ਇਨਸਾਨ ਉਸਨੂੰ ਲਿਖ ਸਕਦਾ ਹੈ। ਉਸ ਪਰਮਾਤਮਾ ਦਾ ਹਿਸਾਬ ਕਦੀ ਮੁੱਕਦਾ ਨਹੀਂ। ਹਿਸਾਬ ਕਿਤਾਬ ਕਰਨ ਵਾਲਾ ਇਨਸਾਨ ਖੁਦ ਹੀ ਮੁੱਕ ਜਾਂਦਾ ਹੈ। ਨਾਨਕ ਵੱਡਾ ਆਖੀਏ, ਆਪੇ ਜਾਣੇ ਆਪ। ਹੇ ਨਾਨਕ ਉਸਨੂੰ ਵਿਸ਼ਾਲ ਵਰਣਨ ਕਰ, ਉਹ ਆਪ ਹੀ ਆਪਣੇ ਆਪ ਨੂੰ ਜਾਣਦਾ ਹੈ। ਸਲਾਹੀ ਸਲਾਹ ਏਤੀ ਸੁਰਤ ਨਾ ਪਾਈ ਹੈ। ਸ਼ਲਾਘਾ ਕਰਨ ਵਾਲੇ ਸਾਹਿਬ ਦੀ ਸ਼ਲਾਘਾ ਕਰਦੇ ਹਨ ਪਰ ਉਹਨਾਂ ਨੂੰ ਇੰਨੀ ਸਮਝ ਪ੍ਰਾਪਤ ਨਹੀਂ ਹੁੰਦੀ ਕਿ ਉਹ ਕਿਤਨਾ ਕੁ ਵੱਡਾ ਹੈ। ਨਦੀਆਂ ਅਤੇ ਵਾਹ ਪਵੇ ਸਮੁੰਦਰ ਨਾ ਜਾਣੀਏ। ਜਿਸ ਤਰ੍ਹਾਂ ਸਮੁੰਦਰ ਵਿੱਚ ਡਿੱਗਣ ਵਾਲੇ ਦਰਿਆ ਉਸ ਦਾ ਵਿਸਥਾਰ ਨਹੀਂ ਸਮਝਦੇ। ਸਮੁੰਦ ਸਾ ਸੁਲਤਾਨ, ਗਹਿਰਾ ਸੇਤੀ ਮਾਲ ਤਨ। ਸਮੁੰਦਰ ਵਰਗੇ ਵੱਡੇ ਸ਼ਾਹ ਪਾਤਸ਼ਾਹ ਜਿਨ੍ਹਾਂ ਦੀ ਸੰਪੱਤੀ ਦੇ ਖਜ਼ਾਨੇ ਪਹਾੜਾਂ ਜਿਤਨੇ ਹਨ। ਕੀੜੀ ਤੁਲ ਨਾ ਹੋਵਣੀ ਜੇ ਤਿਸ ਮਨੋ ਨਾ ਵਿਸਰੇ। ਐਸੇ ਉਸ ਕੀੜੀ ਦੇ ਬਰਾਬਰ ਵੀ ਨਹੀਂ ਜਿਸ ਨੂੰ ਹੇ ਪ੍ਰਭੂ ਤੂੰ ਦਿਲੋਂ ਨਹੀਂ ਵਿਸਾਰਦਾ। ਅੰਤ ਨਾ ਸਿਫਤੀ ਕਹਿਣ ਨਾ ਅੰਤ, ਉਸਦੇ ਗੁਣਾਂ ਦਾ ਕੋਈ ਅੰਤ ਨਹੀਂ, ਕਹਿਣ ਨਾਲ ਅੰਤ ਨਹੀਂ ਪੈ ਸਕਦਾ। ਅੰਤ ਨਾ ਕਰਨੇ ਦੇਣ ਨਾ ਅੰਤ, ਉਸਦੇ ਕੰਮਾਂ ਦਾ ਕੋਈ ਔਕੜ ਨਹੀਂ ਨਾ ਕੋਈ ਔਕੜ ਹੈ ਦੇਣ ਦਾ। ਅੰਤ ਨਾ ਵੇਖਣ ਸੁਣਨ ਨਾ ਅੰਤ, ਉਸ ਨੂੰ ਵੇਖਣ ਦਾ ਵੀ ਕੋਈ ਔਕੜ ਨਹੀਂ ਨਾ ਹੀ ਔਕੜ ਹੈ ਸੁਣਨ ਦਾ। ਅੰਤ ਨਾ ਜਾਪੇ ਕਿਆ ਮਨਮੰਦ, ਉਸਦੇ ਮਨ ਦਾ ਕੀ ਮਨੋਰਥ ਹੈ ਇਸ ਦਾ ਔਕੜ ਜਾਣਿਆ ਨਹੀਂ ਜਾ ਸਕਦਾ। ਅੰਤ ਨਾ ਜਾਪੇ ਕੀਤਾ ਆਕਾਰ, ਉਸਦੀ ਰਚੀ ਹੋਈ ਰਚਨਾ ਦਾ ਔਕੜ ਮਲੂਮ ਨਹੀਂ ਹੁੰਦਾ। ਅੰਤ ਨਾ ਜਾਪੇ ਪਾਰਾਵਾਰ, ਉਸਦੇ ਇਸ ਅਤੇ ਉਸ ਕਿਨਾਰੇ ਦਾ ਪਤਾ ਨਹੀਂ ਜਾਣ ਸਕਦੇ। ਅੰਤ ਕਾਰਨ ਕੇਤੇ ਬਿਲਾਏ, ਉਸਦਾ ਹੱਦ ਬੰਨਾ ਜਾਣਨ ਲਈ ਘਨੇਰੇ ਵਿਰਲਾਪ ਕਰਦੇ ਹਨ ਤਾਂ ਕਿ ਅੰਤ ਨਾ ਪਾਏ ਜਾਏ। ਉਸਦੇ ਊੜਕਾ ਦਾ ਪਤਾ ਨਹੀਂ ਲੱਗਦਾ, ਇਹ ਅੰਤ ਨਾ ਜਾਣੇ ਕੋਈ। ਇਹ ਪਾਰਾਵਾਰ ਕੋਈ ਨਹੀਂ ਜਾਣਦਾ। ਬਹੁਤਾ ਕਹੀਏ ਬਹੁਤਾ ਹੋਏ, ਜਿੰਨਾ ਜ਼ਿਆਦਾ ਅਸੀਂ ਬਿਆਨ ਕਰਦੇ ਹਾਂ ਉਨਾ ਹੀ ਜ਼ਿਆਦਾ ਅਪ੍ਰਸਿੱਧ ਉਹ ਹੋ ਜਾਂਦਾ ਹੈ। ਵੱਡਾ ਸਾਹਿਬ ਉੱਚਾ ਥਾਂ, ਵਿਸ਼ਾਲ ਹੈ ਸੁਆਮੀ ਅਤੇ ਉੱਚਾ ਹੀ ਉਸਦਾ ਆਸਨ ਹੈ। ਉੱਚੇ ਉੱਪਰ ਉੱਚਾ ਨਾਉਂ, ਉਸਦਾ ਨਾਮ ਉੱਚਿਆਂ ਤੋਂ ਵੀ ਉੱਚਾ ਹੈ। ਏਵੜ ਉੱਚਾ ਹੋਵੇ ਕੋਈ, ਜੇਕਰ ਕੋਈ ਉਸ ਜਿਤਨਾ ਉੱਚਾ ਅਤੇ ਵੱਡਾ ਹੋਵੇ ਜਿੱਡਾ ਉਹ ਹੈ। ਤਿਸ ਉੱਚੇ ਕੋ ਜਾਣੇ ਸੋਏ, ਤਦ ਉਹ ਉਸਨੂੰ ਜਾਣ ਲਵੇਗਾ। ਜੇਵੜ ਆਪ ਜਾਣੇ ਆਪ ਆਪ, ਉਹ ਕਿੰਨਾ ਵੱਡਾ ਹੈ ਉਹ ਖੁਦ ਹੀ ਜਾਣਦਾ ਹੈ। ਨਾਨਕ ਨਦਰੀ ਕਰਮੀ ਦਾਤ, ਹੇ ਨਾਨਕ ਕਿਰਪਾਲ ਪ੍ਰਭੂ ਆਪਣੀ ਦਇਆ ਦੁਆਰਾ ਬਖਸ਼ਿਸ਼ਾਂ ਬਣਦਾ ਹੈ। ਬਹੁਤਾ ਕਰਮ ਲਿਖਿਆ ਨਾ ਜਾਏ, ਉਸਦੀਆਂ ਬਖਸ਼ਿਸ਼ਾਂ ਲਿਖੀਆਂ ਨਹੀਂ ਜਾ ਸਕਦੀਆਂ। ਵੱਡਾ ਦਾਤਾ ਤਿਲ ਨਾ ਤਮਾਏ, ਉਹ ਵੱਡਾ ਦਾਤਾਰ ਹੈ ਅਤੇ ਉਸਨੂੰ ਜ਼ਰਾ ਵੀ ਤਮਾ ਨਹੀਂ ਹੈ। ਕੇਤੇ ਮੰਗੇ ਜੋਤ ਅਪਾਰ, ਸੂਰਮਿਆਂ ਦੇ ਸਮੁਦਾਇ ਬੇਅੰਤ ਸਾਹਿਬ ਦੇ ਦਰ ਤੋਂ ਮੰਗਦੇ ਹਨ। ਕੇਤਿਆਂ ਗਣਤ ਨਹੀਂ ਵਿਚਾਰ,
ਘਣੇ ਹੀ ਗਿਣਤੀ ਤੋਂ ਬਾਹਰ ਉਸਨੂੰ ਸੋਚਦੇ ਸਮਝਦੇ ਹਨ। ਕਿਤੇ ਖੱਪ ਟੁੱਟੇ ਬੇਕਾਰ, ਕਿਤਨੇ ਹੀ ਵਿਕਾਰਾਂ ਵਿੱਚ ਖੱਪ ਖੱਪ ਕੇ ਖਤਮ ਹੋ ਜਾਂਦੇ ਹਨ। ਕਿਤੇ ਲੈ ਲੈ ਮੁੱਖਰ ਪਾਏ, ਕਈ ਲਗਾਤਾਰ ਦਾਤਾਂ ਲੈਂਦੇ ਹਨ ਅਤੇ ਤਾਂ ਵੀ ਉਸ ਤੋਂ ਮੁੱਕਰ ਜਾਂਦੇ ਹਨ। ਕਿਤੇ ਮੂਰਖ ਖਾਈ ਖਾਏ, ਕਈ ਬੇਸਮਝ ਖਾਣ ਵਾਲੇ ਖਾਈ ਹੀ ਜਾਂਦੇ ਹਨ। ਕੇਤੀਆਂ ਦੁੱਖ ਭੋਗ ਸਦਮਾਰ, ਕਈਆਂ ਨੂੰ ਦੁੱਖ ਅਤੇ ਭੁੱਖ ਦੀ ਸਦਾ ਮਾਰ ਵਗੀ ਰਹਿੰਦੀ ਹੈ। ਇਹ ਵੀ ਦਾਤ ਤੇਰੀ ਦਾਤਾਰ, ਹੇ ਦਾਤੇ ਇਹ ਵੀ ਤੇਰੀਆਂ ਹੀ ਬਖਸ਼ਿਸ਼ਾਂ ਹਨ। ਬੰਦ ਖਲਾਸੀ ਭਾਣੇ ਹੋਏ, ਕੈਦ ਤੋਂ ਰਿਹਾਈ ਹਰੀ ਦੇ ਹੁਕਮ ਨਾਲ ਹੀ ਹੁੰਦੀ ਹੈ। ਹੋਰ ਆਖ ਨਾ ਸਕੇ ਕੋਈ, ਹੋਰ ਕਿਸੇ ਦਾ ਇਸ ਵਿੱਚ ਕੋਈ ਦਖਲ ਨਹੀਂ ਹੈ। ਜੇ ਕੋ ਖਾਇਕ ਆਖਣ ਪਾਏ, ਜੇਕਰ ਕੋਈ ਮੂਰਖ ਦਖਲ ਦੇਣ ਦੀ ਹੀਆ ਕਰੇ, ਉਹ ਜਾਣੇ ਜੇਤੀਆਂ ਮੂੰਹ ਖਾਏ, ਉਹੀ ਜਾਣੇਗਾ ਕਿ ਉਸਦੇ ਮੂੰਹ 'ਤੇ ਕਿੰਨੀਆਂ ਕੁ ਸੱਟਾਂ ਪੈਂਦੀਆਂ ਹਨ। ਆਪੇ ਜਾਣੇ ਆਪੇ ਦੇ, ਉਹ ਸਭ ਕੁਛ ਜਾਣਦਾ ਹੈ ਅਤੇ ਖੁਦ ਹੀ ਦਿੰਦਾ ਹੈ। ਆਖੇ ਸੇ ਵੀ ਕੇਈ ਕੇ, ਕੋਈ ਵਿਰਲਾ ਹੀ ਜਾਣਦਾ ਹੈ ਜੋ ਰੱਬ ਦੀਆਂ ਦਾਤਾਂ ਨੂੰ ਮੰਨਦੇ ਹਨ। ਜਿਸਨੂੰ ਵਕਤੇ ਸਿਫਤ ਸਲਾਹ, ਜਿਸਨੂੰ ਸਾਹਿਬ ਆਪਣੀ ਕੀਰਤੀ ਅਤੇ ਸ਼ਲਾਘਾ ਕਰਨੀ ਪ੍ਰਦਾਨ ਕਰਦਾ ਹੈ, ਨਾਨਕ ਪਾਤਸ਼ਾਹ ਹੀ ਪਾਤਸ਼ਾਹ। ਇਹ ਨਾਨਕ ਉਹ ਬਾਦਸ਼ਾਹਾਂ ਦਾ ਬਾਦਸ਼ਾਹ ਹੈ। ਅਮੁੱਲ ਗੁਣ ਅਮੁੱਲ ਵਾਪਾਰ, ਅਨਮੁੱਲ ਹਨ ਤੇਰੀਆਂ ਚੰਗਿਆਈਆਂ ਅਤੇ ਅਨਮੁੱਲ ਤੇਰਾ ਵਣਜ ਹੈ। ਅਮੁੱਲ ਵਾਪਾਰੀਏ ਅਮੁੱਲ ਭੰਡਾਰ, ਅਨਮੁੱਲ ਹਨ ਤੇਰੇ ਵਣਜਾਰੇ ਅਤੇ ਅਨਮੁੱਲ ਤੇਰੇ ਖਜ਼ਾਨੇ ਹਨ। ਅਮੁੱਲ ਆਵੇ ਅਮੁੱਲ ਲੈ ਜਾਏ, ਅਨਮੁੱਲ ਹਨ ਜੋ ਤੇਰੇ ਕੋਲ ਆਉਂਦੇ ਹਨ ਅਤੇ ਉਹ ਵੀ ਅਨਮੁੱਲ ਹਨ ਜੋ ਤੇਰੇ ਤੋਂ ਸੌਦਾ ਲੈ ਕੇ ਜਾਂਦੇ ਹਨ। ਅਮੁੱਲ ਪਾਏ ਅਮੁੱਲਾ ਸਮਾਏ, ਅਨਮੁੱਲ ਹੈ ਤੇਰੀ ਪ੍ਰੀਤ ਅਤੇ ਅਨਮੁੱਲ ਹੈ ਉਹ ਜੋ ਤੇਰੇ ਅੰਦਰ ਸਮਾ ਜਾਂਦੇ ਹਨ। ਅਮੁੱਲ ਧਰਮ ਅਮੁੱਲ ਦੀਵਾਨ, ਅਨਮੁੱਲ ਹੈ ਤੇਰਾ ਈਸ਼ਵਰੀ ਕਾਨੂੰਨ ਅਤੇ ਅਨਮੁੱਲ ਹੈ ਤੇਰਾ ਦਰਬਾਰ। ਅਮੁੱਲ ਤੁਲ ਅਮੁੱਲ ਪਰਵਾਨ, ਅਨਮੁੱਲ ਹੈ ਤੇਰੀ ਤੱਕੜੀ ਅਤੇ ਅਨਮੁੱਲ ਹਨ ਤੇਰੇ ਵੱਟੇ। ਅਮੁੱਲ ਬਖਸ਼ੀਸ਼ ਅਮੁੱਲ ਨਿਸ਼ਾਨ, ਅਨਮੁੱਲ ਹਨ ਤੇਰੀਆਂ ਦਾਤਾਂ ਅਤੇ ਅਨਮੁੱਲ ਹਨ ਤੇਰੀ ਪ੍ਰਵਾਨਗੀ ਦਾ ਚਿੰਨ੍ਹ। ਅਮੁੱਲ ਕਰਮ ਅਮੁੱਲ ਫਰਮਾਨ, ਅਨਮੁੱਲ ਹੈ ਤੇਰੀ ਰਹਿਮਤ ਅਤੇ ਅਨਮੁੱਲ ਹੈ ਤੇਰਾ ਹੁਕਮ। ਅਮੁੱਲੋ ਅਮੁੱਲ ਆਖਿਆ ਨਾ ਜਾਏ, ਮੁੱਲ ਤੋਂ ਪਰੇ ਅਤੇ ਅਨਮੋਲਕ ਸਾਹਿਬ ਬਿਆਨ ਕੀਤਾ ਨਹੀਂ ਜਾ ਸਕਦਾ। ਆਖ ਆਖ ਰਹੇ ਲਿਵਲਾਏ, ਲਗਾਤਾਰ ਤੇਰੀ ਉਚਰਨ ਕਰਨ ਦੁਆਰਾ ਮੈਂ ਤੇਰੀ ਪੀਤ ਅੰਦਰ ਲੀਨ ਲੈਂਦਾ ਹਾਂ। ਆਖੇ ਵੇਦ ਪਾਠ ਪੁਰਾਣ, ਵੇਦਾਂ ਅਤੇ ਪੁਰਾਣਾਂ ਦੇ ਪਾਠੀ ਤੈਨੂੰ ਹੀ ਪੁਕਾਰਦੇ ਹਨ। ਆਖੇ ਪੜ੍ਹੇ ਕਰੇ ਵਿਖਿਆਨ, ਪੜ੍ਹੇ ਲਿਖੇ ਤੇਰਾ ਨਾਮ ਉਚਾਰਦੇ ਹਨ ਅਤੇ ਤੇਰੇ ਬਾਰੇ ਬਿਆਨ ਕਰਦੇ ਹਨ। ਆਖੇ ਬ੍ਰਹਮੇ ਆਖੇ ਇੰਦ, ਬ੍ਰਹਮੇ ਤੇਰਾ ਜ਼ਿਕਰ ਕਰਦੇ ਹਨ ਅਤੇ ਇੰਦਰ ਵੀ ਤੇਰਾ ਹੀ ਜ਼ਿਕਰ ਕਰਦਾ ਹੈ। ਆਖੇ ਗੋਪੀ ਅਤੇ ਗੋਬਿੰਦ, ਅਨੇਕਾਂ ਗੋਪੀਆਂ ਅਤੇ ਕਿਸ਼ਨ ਤੇਰਾ ਹੀ ਜ਼ਿਕਰ ਕਰਦੇ ਹਨ। ਆਖੇ ਈਸਰ ਆਖੇ ਸਿੱਧ, ਸ਼ਿਵਜੀ ਤੈਨੂੰ ਆਖਦਾ ਹੈ ਅਤੇ ਕਰਾਮਾਤਾਂ ਕਰਨ ਵਾਲੇ ਵੀ ਤੇਰਾ ਹੀ ਜ਼ਿਕਰ ਕਰਦੇ ਹਨ। ਆਖੇ ਕੇਤੇ ਕੀਤੇ ਬੁੱਧ, ਸਾਰੇ ਬੁੱਧ ਜੋ ਤੂੰ ਸਾਜੇ ਹਨ ਤੈਨੂੰ ਹੀ ਪੁਕਾਰਦੇ ਹਨ। ਆਖੇ ਦਾਨਵ ਆਖੇ ਦੇਵ, ਦੈਂਤ ਤੈਨੂੰ ਪੁਕਾਰਦੇ ਹਨ, ਦੇਵਤੇ ਵੀ ਤੈਨੂੰ ਹੀ ਪੁਕਾਰਦੇ ਹਨ। ਆਖੇ ਸੁਰ ਨਰ ਮੁਨ ਜਨ ਸੇਵ, ਦੇਵਤੇ ਮਨੁੱਖ ਮੌਨ ਧਾਰੀ ਅਤੇ ਸੇਵਕ ਤੇਰਾ ਹੀ ਜ਼ਿਕਰ ਕਰਦੇ ਹਨ। ਕੇਤੇ ਆਖੇ ਆਖਣ ਪਾਏ, ਘਨੇਰੇ ਤੈਨੂੰ ਬਿਆਨ ਕਰਦੇ ਹਨ ਅਤੇ ਬਿਆਨ ਕਰਨ ਦਾ ਯਤਨ ਕਰਦੇ ਹਨ। ਕੇਤੇ ਕਹਿ ਕਹਿ ਉੱਠ ਉੱਠ ਜਾਏ, ਬਹੁਤਿਆਂ ਨੇ ਤੈਨੂੰ ਬਾਰੰਬਾਰ ਬਿਆਨ ਕੀਤਾ ਹੈ, ਉਹ ਖੜ੍ਹੇ ਅਤੇ ਤਿਆਰ ਹੋ ਕੇ ਟੁਰ ਗਏ ਹਨ। ਇੱਥੇ ਕੀਤੇ ਹੋਰ ਕਰੇ, ਜੇਕਰ ਤੂੰ ਇਤਨੇ ਹੋਰ ਰਚ ਦੇਵੇਂ ਜਿਤਨੇ ਤੂੰ ਅੱਗੇ ਰਚੇ ਹਨ, ਤਾਂ ਆਖ ਨਾ ਸਕੇ ਕੇਈ ਕੇ, ਤਾਂ ਉਹ ਵੀ ਤੇਰੀਆਂ ਕੁਛ ਨੇਕੀਆਂ ਵੀ ਬਿਆਨ ਨਹੀਂ ਕਰ ਸਕਦੇ। ਜੇਵੜ ਪਾਵੇ ਤੇਵੜ ਹੋਏ, ਸਵਾਮੀ ਇੰਨਾ ਵੱਡਾ ਹੋ ਜਾਂਦਾ ਹੈ ਜਿੱਡਾ ਵੱਡਾ ਉਸਨੂੰ ਚੰਗਾ ਲੱਗਦਾ ਹੈ। ਨਾਨਕ ਜਾਣੇ ਸੱਚਾ ਸੋਏ, ਹੇ ਨਾਨਕ ਆਪਣੀ ਵਿਸ਼ਾਲਤਾ ਉਹ ਸੱਚਾ ਸਾਈਂ ਖੁਦ ਹੀ ਜਾਣਦਾ ਹੈ। ਜੇ ਕੋ ਆਖੇ ਬੋਲ ਵਿਗਾੜ, ਜੇਕਰ ਕੋਈ ਬਕਵਾਸੀ ਕਹੇ ਕਿ ਉਹ ਰੱਬ ਨੂੰ ਵਰਣਨ ਕਰ ਸਕਦਾ ਹੈ, ਤਾਂ ਲਿਖਿਆ ਸਿਰ ਗਾਵਾਰਾ ਗਾਵਾਰ, ਤਦ ਉਸਨੂੰ ਮੂਰਖਾਂ ਦਾ ਸਰਦਾਰ ਸਮਝ ਲੈਣਾ ਚਾਹੀਦਾ ਹੈ। ਸੋ ਦਰ ਕਿਹਾ ਸੋ ਕਰ ਕਿਹਾ ਜਿਤ ਬੈ ਸਰਵ ਸਮਾਧੇ। ਪਰਮਾਤਮਾ, ਉਹ ਦਰਵਾਜ਼ਾ ਕੈਸਾ ਹੈ ਅਤੇ ਉਹ ਮੰਦਰ ਕੈਸਾ ਹੈ ਜਿਸ ਵਿੱਚ ਬੈਠ ਕੇ ਤੂੰ ਸਾਰਿਆਂ ਦੀ ਦੇਖਭਾਲ ਕਰਦਾ ਹੈ। ਵਾਜੇ ਨਾਦ ਅਨੇਕ ਸੰਕਾ ਕੇਤੇ ਵਾਵਨ ਹਾਰੇ,
ਬਹੁਤੀਆਂ ਕਿਸਮਾਂ ਦੇ ਅਣਗਿਣਤ ਸੰਗੀਤਕ ਸਾਜ਼ ਉੱਥੇ ਗੂੰਜਦੇ ਹਨ ਅਤੇ ਅਨੇਕਾਂ ਹੀ ਉੱਥੇ ਰਾਗ ਗਾਉਣ ਵਾਲੇ ਹਨ। ਕੇਤੇ ਰਾਗ ਪਰੀਸੋ ਕਹੀਏ ਕੇਤੇ ਗਾਵਨ ਹਾਰੇ। ਅਨੇਕਾਂ ਤਰਾਨੇ ਆਪਣੀਆਂ ਰਾਗਣੀਆਂ ਸਮੇਤ ਅਤੇ ਅਨੇਕਾਂ ਹੀ ਰਾਗੀ ਤੇਰਾ ਜਸ ਗਾਉਂਦੇ ਹਨ। ਗਾਵੋ ਤੁਹਨੋਂ ਪੌਣ ਪਾਣੀ ਬੇਸੰਤਰ ਗਾਵੇ ਰਾਜਾ ਧਰਮ ਦੁਆਰੇ। ਹੇ ਪਰਮਾਤਮਾ ਤੈਨੂੰ ਹਵਾ ਜਲ ਤੇ ਅੱਗ ਗਾਉਂਦੇ ਹਨ ਅਤੇ ਧਰਮਰਾਜ ਤੇਰੇ ਬੂਹੇ ਉੱਤੇ ਤੇਰੀ ਕੀਰਤੀ ਦਾ ਗਾਇਨ ਕਰਦਾ ਹੈ। ਗਾਵੇ ਚਿੱਤ ਗੁਪਤ ਲਿਖ ਜਾਣੇ ਲਿਖ ਲਿਖ ਧਰਮ ਵਿਚਾਰੇ। ਲਿਖਣ ਵਾਲੇ ਫਰਿਸ਼ਤੇ ਚਿੱਤਰ ਤੇ ਗੁਪਤ ਜੋ ਲਿਖਣਾ ਜਾਣਦੇ ਹਨ ਅਤੇ ਜਿਨ੍ਹਾਂ ਦੀ ਲਿਖੀ ਹੋਈ ਲਿਖਤ ਦੇ ਆਧਾਰ ਤੇ ਧਰਮਰਾਜ ਨਿਆਂ ਕਰਦਾ ਹੈ ਉਹ ਵੀ ਤੇਰਾ ਜਸ ਗਾਇਨ ਕਰਦੇ ਹਨ। ਗਾਵੇ ਈਸਰ ਬ੍ਰਹਮਾ ਦੇਵੀ ਸੋਹਣ ਸਦਾ ਸਵਾਰੇ। ਤੇਰੇ ਸ਼ਿੰਗਾਰੇ ਹੋਏ ਸਦੀਵੀ ਸੁੰਦਰ ਮਹਾਦੇਵ ਬ੍ਰਹਮਾ ਅਤੇ ਭਵਾਨੀ ਤੈਨੂੰ ਗਾਇਨ ਕਰਦੇ ਹਨ। ਗਾਵੇ ਇੰਦਰ ਦੇ ਆਸਣ ਬੈਠੇ ਦੇਵਤੇ ਅੰਦਰ ਨਾਲੇ। ਆਪਣੇ ਤਖ਼ਤ ਤੇ ਬੈਠਾ ਹੋਇਆ ਇੰਦਰ ਤੇਰੇ ਦਰਵਾਜ਼ੇ ਤੇ ਸੁਰਾਂ ਸਮੇਤ ਤੈਨੂੰ ਗਾਉਂਦਾ ਹੈ। ਗਾਵੇ ਸਿੱਧ ਸਮਾਧੀ ਅੰਦਰ ਗਾਵਨ ਸਾਧ ਵਿਚਾਰੇ। ਵਿਚਾਰ ਅੰਦਰ ਪੂਰਨ ਪੁਰਸ਼ ਅਤੇ ਸੰਤ ਆਪਣੀ ਦਿਵ ਦ੍ਰਿਸ਼ਟੀ ਅੰਦਰ ਵੀ ਤੈਨੂੰ ਹੀ ਗਾਉਂਦੇ ਹਨ। ਗਾਵਨ ਜਤੀ ਸਤੀ ਸੰਤੋਖੀ ਗਾਵੇ ਵੀਰ ਕਰਾਰੇ। ਕਾਮ ਚੇਸ਼ਟਾ ਰਹਿਤ ਸੱਚੇ ਅਤੇ ਸੰਤੁਸ਼ਟ ਪੁਰਸ਼ ਤੇਰਾ ਜਸ ਗਾਉਂਦੇ ਹਨ ਅਤੇ ਤਕੜੇ ਯੋਧਾ ਤੇਰਾ ਹੀ ਜਸ ਕਰਦੇ ਹਨ। ਗਾਵਨ ਪੰਡਤ ਪੜ੍ਹਨ ਰਕੀਸਰ ਜੁਗ ਜੁਗ ਵੇਦਾਂ ਨਾਲੇ। ਸਾਰੀਆਂ ਯੁਗਾਂ ਦੇ ਵੇਦਾਂ ਨੂੰ ਵਾਚਣ ਵਾਲੇ ਵਿਦਵਾਨ ਸਮੇਤ ਸੱਤੇ ਸ਼੍ਰੋਮਣੀ ਰਿਸ਼ੀ ਤੇਰੀ ਹੀ ਉਪਮਾ ਕਰਦੇ ਹਨ। ਗਾਵੇ ਮੋਹਣੀਆਂ ਮਨਮੋਹਨ ਸੁਰਗਾ ਮੱਚ ਪਿਆਲੇ। ਮੋਹ ਲੈਣ ਵਾਲੀਆਂ ਪਰੀਆਂ ਜੋ ਬਹਿਸ਼ਤ ਇਸ ਲੋਕ ਅਤੇ ਪਾਤਾਲ ਅੰਦਰ ਦਿਲ ਨੂੰ ਚੱਲ ਲੈਂਦੀਆਂ ਹਨ ਉਹ ਤੈਨੂੰ ਹੀ ਗਾਉਂਦੀਆਂ ਹਨ। ਗਾਵਨ ਰਤਨ ਉਪਾਏ ਤੇਰੇ 68 ਤੀਰਥ ਨਾਲੇ। ਤੇਰੇ ਰਚੇ ਹੋਏ 14 ਅਮੋਲਕ ਪਦਾਰਥ 68 ਯਾਤਰਾ ਸਥਾਨ ਸਮੇਤ ਤੇਰੀ ਹੀ ਕੀਰਤੀ ਕਰਦੇ ਹਨ। ਗਾਵੇ ਜੋਧ ਮਹਾਬਲ ਸੂਰਾ ਗਾਵੇ ਕਾਣੀ ਚਾਰੇ। ਪਰਮ ਬਲਵਾਨ ਯੋਧੇ ਅਤੇ ਈਸ਼ਵਰੀ ਸੂਰਮੇ ਅਤੇ ਚਾਰੇ ਹੀ ਉਤਪਤੀ ਦੇ ਮੰਥੇ ਤੈਨੂੰ ਹੀ ਗਾਉਂਦੇ ਹਨ। ਗਾਵੇ ਖੰਡ ਮੰਡਲ ਪਰ ਪੰਡਾ ਕਰ ਕਰ ਰੱਖੇ ਤਾਰੇ। ਸਾਰਾ ਬ੍ਰਹਿਮੰਡ ਉਸਦੇ ਵੱਖ ਵੱਖ ਹਿੱਸੇ ਦੇਸ਼ ਜੋ ਤੂੰ ਸਾਜੇ ਹਨ ਥਾਈ ਥਾਈ ਟਿਕਾਏ ਹਨ ਤੈਨੂੰ ਹੀ ਗਾਉਂਦੇ ਹਨ। ਸਹੀ ਤੁਧਨੂੰ ਗਾਵੇ ਜੋ ਤੁਧ ਪਾਵਨ ਰੱਤੇ ਤੇਰੇ ਭਗਤ ਸਾਡੇ। ਵੱਡੇ ਵੱਡੇ ਸਾਧੂ ਜੋ ਤੈਨੂੰ ਚੰਗੇ ਲੱਗਦੇ ਹਨ ਅਤੇ ਜੋ ਅੰਮ੍ਰਿਤ ਦੇ ਘਰ ਤੇਰੇ ਨਾਮ ਅੰਦਰ ਰੰਗੇ ਹਨ ਉਹ ਵੀ ਤੈਨੂੰ ਹੀ ਗਾਉਂਦੇ ਹਨ। ਹੋਰ ਕੀਤੇ ਗਾਵਨ ਸੇ ਮੈਂ ਚਿਤਨਾ ਆਵਨ ਨਾਨਕ ਕਿਆ ਵਿਚਾਰੇ। ਹੋਰ ਬਹੁਤ ਜਿਨ੍ਹਾਂ ਨੂੰ ਮੈਂ ਆਪਣੇ ਮਨ ਅੰਦਰ ਚਿਤਵਨ ਨਹੀਂ ਕਰ ਸਕਦਾ ਤੈਨੂੰ ਗਾਉਂਦੇ ਹਨ। ਨਾਨਕ ਉਹਨਾਂ ਦਾ ਕਿਸ ਤਰ੍ਹਾਂ ਖਿਆਲ ਕਰ ਸਕਦਾ ਹੈ। ਸੋਈ ਸੋਈ ਸਦਾ ਸਚ ਸਾਹਿਬ ਸੱਚਾ ਸਾਚੀ ਨਾਈ। ਉਹ ਪਰਮਾਤਮਾ ਸਦਾ ਤੋਂ ਹੀ ਸੱਚ ਹੈ ਅਤੇ ਉਸਦਾ ਨਾਮ ਵੀ ਸੱਚ ਹੈ। ਹੈਪੀ ਹੋਚੀ ਜਾਏ ਨਾ ਜਾਸੀ ਰਚਨਾ ਜਿਨ ਰਚਾਈ। ਜਿਸਨੇ ਇਹ ਸ੍ਰਿਸ਼ਟੀ ਸਾਜੀ ਹੈ ਉਹ ਹੈ ਤੇ ਹੋਵੇਗਾ ਵੀ। ਜਦ ਸ੍ਰਿਸ਼ਟੀ ਅਲੋਪ ਹੋ ਜਾਏਗੀ ਉਹ ਨਹੀਂ ਜਾਵੇਗਾ। ਰੰਗੀ ਰੰਗੀ ਪਾਤੀ ਕਰ ਕਰ ਜਿਨਸੀ ਮਾਇਆ ਜਿਨੂੰ ਪਾਈ। ਪਰਮਾਤਮਾ ਜਿਸਨੇ ਸੰਸਾਰ ਸਾਜਿਆ ਹੈ ਤੇ ਕਈ ਨਏ ਤਰੀਕਿਆਂ ਦੇ ਨਾਲ ਅਨੇਕਾਂ ਰੰਗਤਾਂ ਅਤੇ ਕਿਸਮਾਂ ਦੀ ਰਚਨਾ ਕੀਤੀ ਹੈ। ਕਰ ਕਰ ਵੇਖੇ ਕੀਤਾ ਆਪਣਾ ਜੇ ਤਿਸ ਦੀ ਵਡਿਆਈ। ਰਚਨਾ ਨੂੰ ਰਚ ਕੇ ਉਹ ਜਿਸ ਤਰ੍ਹਾਂ ਉਸ ਹਜ਼ੂਰ ਨੂੰ ਚੰਗਾ ਲੱਗਦਾ ਹੈ ਆਪਣੇ ਕੰਮ ਨੂੰ ਦੇਖਦਾ ਹੈ। ਜੋ ਤਿਸ ਪਾਵੇ ਸੋਈ ਕਰਸੀ ਹੁਕਮ ਨਾ ਕਰਨਾ ਜਾਈ। ਜੋ ਕੁਛ ਉਸ ਨੂੰ ਪਾਉਂਦਾ ਹੈ ਉਹ ਉਹੀ ਕਰਦਾ ਹੈ। ਕੋਈ ਜਣਾ ਖਣਾ ਉਸਨੂੰ ਫਰਮਾਨ ਜਾਰੀ ਨਹੀਂ ਕਰ ਸਕਦਾ। ਉਹ ਪਾਤਸ਼ਾਹ ਹੋ ਸਾਹ ਪਾਤ ਸਾਹਿਬ ਨਾਨਕ ਰਹਿਣ ਰਜਾਈ। ਉਹ ਰਾਜਾ ਹੈ ਰਾਜਿਆਂ ਦਾ ਵੀ ਮਹਾਰਾਜਾ ਹੈ। ਇਹ ਨਾਨਕ ਸਾਨੂੰ ਉਸਦੀ ਰਜਾ ਵਿੱਚ ਹੀ ਰਹਿਣਾ ਚਾਹੀਦਾ ਹੈ। ਮੁੰਦਾ ਸੰਤੋਖ ਸਰਮ ਪਚੋਲੀ ਧਿਆਨ ਕੀ ਕਰੇ ਪਿਪੂਤ। ਸੰਤ ਛਟਤਾ ਨੂੰ ਮੁੰਦਰਾ ਮਿਹਨਤ ਦਾ ਖੱਪਰ ਦੇ ਝੋਲੀ ਬਣਾ ਅਤੇ ਧਿਆਨ ਜੋੜਨਾ ਸਰੀਰ ਉੱਤੇ ਸਵਾਹ ਮਲੀ ਸਮਝ। ਪਿੰਥਾ ਕਾਲ ਕੁਆਰੀ ਕਾਇਆ ਜੁਗਤ ਡੰਡਾ ਪ੍ਰਤੀਤ। ਮੌਤ ਦਾ ਖਿਆਲ ਤੇਰੀ ਖਫਨੀ ਸਰੀਰ ਦੀ ਪਵਿੱਤਰਤਾ ਜੁਗਤ ਤੇ ਭਰੋਸਾ ਤੇਰਾ ਸੋਟਾ ਹੋਵੇਗਾ। ਆਈ ਪੰਥੀ ਸਗਲ ਜਮਾਤੀ ਮਨ ਜੀਤੇ ਜਗਜੀਤ। ਸਾਰਿਆਂ ਨੂੰ ਆਪਣੇ ਬਰਾਬਰ ਜਾਣਨਾ ਆਈ ਪੰਥ ਹੋਵੇ। ਮਨ ਉੱਤੇ ਕਾਬੂ ਪਾ ਕੇ ਜਗਤ ਨੂੰ ਜਿੱਤ ਲੈ। ਆਦੇਸ਼ ਦਿਸੇ ਆਦੇਸ਼ ਨਮਸਕਾਰ ਹੈ ਉਸ ਪਰਮਾਤਮਾ ਨੂੰ। ਆਦਿ ਅਨੀਲ ਅਨਾਦ ਅਨਾਹਤ ਜੁਗ ਜੁਗ ਏਕੋ ਵੇਸ। ਉਹ ਮੁੱਢਲਾ ਪਵਿੱਤ ਆਰੰਭ ਰਹਿਤ ਅਵਨਾਸ਼ੀ ਅਤੇ ਸਮੂਹ ਯੁਗਾਂ ਅੰਦਰ ਉਸਦਾ ਇੱਕੋ ਵਾਲਾ ਰੂਪ ਹੈ। ਭੁਗਤ ਗਿਆਨ ਦਿਆ ਭੰਡਾਰਨ ਕਟ ਕਟ ਵਾਜੇ ਨਾਥ। ਬ੍ਰਹਮ ਗਿਆਤ ਨੂੰ ਆਪਣਾ ਭੋਜਨ ਅਤੇ ਰਹਿਮ ਨੂੰ ਆਪਣਾ ਮੋਦੀ ਬਣਾ। ਈਸ਼ਵਰੀ ਰਾਗ ਜੋ ਹਰ ਦਿਲ ਅੰਦਰ ਹੁੰਦਾ ਹੈ ਉਸਨੂੰ ਸਰਵਣ ਕਰ। ਆਪ ਨਾਥ ਨਾਥੀ ਸਭ ਜਾਕੀ ਰਿਤ ਸਿਧਵਰਾ ਸਾਧ। ਉਹ ਖੁਦ ਸ਼੍ਰੋਮਣੀ ਸਾਹਿਬ ਹੈ ਜਿਸਨੇ ਸਾਰਿਆਂ ਨੂੰ ਨਕੇਲ ਪਾਈ ਹੋਈ ਹੈ। ਧਨ ਸੰਪਦਾ ਅਤੇ ਕਰਾਮਾਤਾਂ
ਹੋਰ ਹੀ ਸਵਾਦ ਹਨ ਜੋ ਸਾਧੂਆਂ ਨੂੰ ਨਹੀਂ ਪਾਉਂਦੇ। ਸੰਯੋਗ ਵਿਯੋਗ ਦੁਇਕਾਰ ਚਲਾਵੇ ਲੇਖੇ ਆਵੇ ਭਾਗ, ਮਿਲਾਪ ਅਤੇ ਵਿਛੋੜਾ ਦੋਨੋਂ ਸੰਸਾਰ ਦੇ ਕੰਮ ਚਲਾਉਂਦੇ ਹਨ ਅਤੇ ਕਰਮਾਂ ਦੇ ਲਿਖੇ ਅਨੁਸਾਰ ਇਨਸਾਨ ਆਪਣਾ ਹਿੱਸਾ ਪ੍ਰਾਪਤ ਕਰਦਾ ਹੈ। ਆਦੇਸ਼ ਤਿਸੇ ਆਦੇਸ਼, ਨਮਸਕਾਰ ਹੈ ਉਸ ਪਰਮਾਤਮਾ ਨੂੰ। ਆਦ ਅਨਿਲ ਅਨਾਦ ਅਨਾਹਤ ਜੁਗ ਜੁਗ ਏਕੋ ਵੇਸ, ਉਹ ਮੁੱਢਲਾ ਪਵਿੱਤ ਆਰੰਭ ਰਹਿਤ ਅਵਨਾਸ਼ੀ ਅਤੇ ਸਮੂਹ ਯੁੱਗਾਂ ਅੰਦਰ ਉਸਦਾ ਇੱਕੋ ਵਾਲਾ ਰੂਪ ਹੈ। ਏਕਾ ਮਾਈ ਜੁਗਤ ਵਿਆਈ ਤਿੰਨ ਚੇਲੇ ਪ੍ਰਵਾਨ, ਮਨੋਤ ਹੈ ਕਿ ਮਾਇਆ ਕਿਸੇ ਤਰੀਕੇ ਜਨਮੀ, ਉਸ ਤੋਂ ਤਿੰਨ ਚੇਲੇ ਮਤਲਬ ਉਸਦੇ ਪੁੱਤਰ ਹੋਏ ਮੰਨੇ ਜਾਂਦੇ ਹਨ। ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀਵਾਨ, ਇੱਕ ਬ੍ਰਹਮਾ ਸੰਸਾਰ ਨੂੰ ਰਚਣ ਵਾਲਾ, ਇੱਕ ਵਿਸ਼ਨੂੰ ਜਾਂ ਮੋਦੀ ਜੋ ਰੋਜੀ ਦੇਣ ਵਾਲਾ ਹੈ, ਅਤੇ ਇੱਕ ਸ਼ਿਵ ਜੋ ਕਿ ਲੈ ਕਰਨ ਦੀ ਵਾਦੀ ਹੈ। ਜਿਵ ਤਿਸ ਪਾਵੇ ਤਿਵੇ ਚਲਾਵੇ, ਜਿਵ ਹੋਵੇ ਫੁਰਮਾਨ, ਜਿਸ ਤਰ੍ਹਾਂ ਉਸਦਾ ਹੁਕਮ ਹੈ ਅਤੇ ਜਿਸ ਤਰ੍ਹਾਂ ਉਸਨੂੰ ਪਾਉਂਦਾ ਹੈ ਉਹ ਉਸੇ ਤਰ੍ਹਾਂ ਹੀ ਉਸਨੂੰ ਤੋਰਦਾ ਹੈ। ਉਹ ਵੇਖੇ ਉਹ ਨਾ ਨਦਰ ਨਾ ਆਵੇ ਬਹੁਤਾ ਇਹ ਵਿਡਾਨ, ਉਹ ਉਹਨਾਂ ਨੂੰ ਤੱਕਦਾ ਹੈ ਪਰੰਤੂ ਉਹ ਉਸਨੂੰ ਨਹੀਂ ਦੇਖਦੇ, ਇਹ ਸਭ ਤੋਂ ਵੱਡੀ ਹੈਰਾਨੀ ਦੀ ਗੱਲ ਹੈ। ਆਦੇਸ਼ ਤਿਸੇ ਆਦੇਸ਼, ਨਮਸਕਾਰ ਹੈ ਉਸ ਪਰਮਾਤਮਾ ਨੂੰ। ਆਦ ਅਨਿਲ ਅਨਾਦ ਅਨਾਹਤ ਜੁਗ ਜੁਗ ਏਕੋ ਵੇਸ, ਉਹ ਮੁੱਢਲਾ ਪਵਿੱਤ ਆਰੰਭ ਰਹਿਤ ਅਵਿਨਾਸ਼ੀ ਅਤੇ ਸਮੂਹਾਂ ਯੁਗਾਂ ਅੰਦਰ ਉਸਦਾ ਇੱਕੋ ਹੀ ਰੂਪ ਹੈ। ਆਸਨ ਲੋਏ ਲੋਏ ਭੰਡਾਰ, ਉਸ ਪਰਮਾਤਮਾ ਦਾ ਆਸਨ ਅਤੇ ਭੰਡਾਰੇ ਸਾਰੇ ਲੋਕਾਂ ਵਿੱਚ ਹੀ ਹਨ। ਜੋ ਕੁਛ ਪਾਇਆ ਸੋ ਏਕਾ ਵਾਰ, ਜੋ ਕੁਝ ਵੀ ਉਹਨਾਂ ਵਿੱਚ ਪਾਇਆ ਗਿਆ ਸੀ ਕੇਵਲ ਇੱਕੋ ਵਾਰ ਹੀ ਪਾਇਆ ਗਿਆ ਸੀ। ਕਰ ਕਰ ਵੇਖੇ ਸਿਰਜਣਹਾਰ, ਰਚਨਾ ਨੂੰ ਰਚ ਕੇ ਰਚਨਹਾਰ ਇਸ ਨੂੰ ਸੰਭਾਲ ਰਿਹਾ ਹੈ। ਨਾਨਕ ਸੱਚੇ ਕੀ ਸਾਚੀ ਕਾਰ, ਹੇ ਨਾਨਕ ਸੱਚੇ ਸਵਾਮੀ ਦਾ ਕੰਮ ਸੱਚਾ ਹੈ। ਆਦੇਸ਼ ਤਿਸੇ ਆਦੇਸ਼, ਨਮਸਕਾਰ ਹੈ ਉਸ ਪਰਮਾਤਮਾ ਨੂੰ। ਆਦ ਅਨਿਲ ਅਨਾਦ ਅਨਾਹਤ ਜੁਗ ਜੁਗ ਏਕੋ ਵੇਸ, ਉਹ ਮੁੱਢਲਾ ਪਵਿੱਤ ਆਰੰਭ ਰਹਿਤ ਅਵਿਨਾਸ਼ੀ ਅਤੇ ਸਮੂਹ ਯੁਗਾਂ ਅੰਦਰ ਇੱਕੋ ਰੂਪ ਵਾਲਾ ਪਰਮਾਤਮਾ ਹੈ। ਇੱਕ ਦੋ ਜੀਵੋ ਲੱਖ ਹੋਵੇ, ਲੱਖ ਹੋਵੇ ਲੱਖ ਵੀਸ, ਮੇਰੀ ਇੱਕ ਜ਼ਬਾਨ ਤੋਂ ਇੱਕ ਲੱਖ ਜ਼ਬਾਨਾਂ ਹੋ ਜਾਣ ਅਤੇ ਫਿਰ ਉਹ ਇੱਕ ਲੱਖ ਤੋਂ 20 ਲੱਖ ਹੋ ਜਾਣ। ਲੱਖ ਲੱਖ ਗੇੜਾ ਆਖੀਏ ਏਕ ਨਾਮ ਜਗਦੀਸ਼, ਹਰ ਇੱਕ ਜੀਵ ਨਾਲ ਮੈਂ ਲੱਖਾਂ ਵਾਰੀ ਸ੍ਰਿਸ਼ਟੀ ਦੇ ਸਵਾਮੀ ਦੇ ਨਾਮ ਦਾ ਉਚਾਰਨ ਕਰਾਂਗਾ। ਇਹ ਤਰ੍ਹਾਂ ਪਤ ਪਵੜੀਏ ਚੜੀਏ ਹੋਏ ਅਕੀਸ, ਇਸ ਤਰ੍ਹਾਂ ਪਤੀ ਪਰਮੇਸ਼ਵਰ ਦੇ ਇਸ ਰਸਤੇ ਅੰਦਰ ਪੌੜੀਆਂ ਹਨ ਜਿਨ੍ਹਾਂ ਦੇ ਡੰਡਿਆਂ ਉੱਤੇ ਦੀ ਚੜ੍ਹ ਕੇ ਮੈਂ ਉਸ ਨਾਲ ਇੱਕ ਮਿੱਕ ਹੁੰਦਾ ਹਾਂ। ਸੁਣ ਗੱਲਾਂ ਆਕਾਸ਼ ਕੀ ਕੀਟਾ ਆਈ ਰੀਸ, ਉਸ ਬੇਕੁੰਠੀ ਪਰਮਾਤਮਾ ਦੀਆਂ ਬਾਤਾਂ ਨੂੰ ਸੁਣ ਕੇ ਨੀਵੇਂ ਵੀ ਰੀਸ ਕਰਨਾ ਚਾਹੁੰਦੇ ਹਨ। ਨਾਨਕ ਨਦਰੀ ਪਾਈਏ ਕੂੜੇ ਕੂੜੇ ਠੀਸ, ਹੇ ਨਾਨਕ ਉਸਦੀ ਮਿਹਰ ਸਦਕਾ ਉਹ ਪ੍ਰਾਪਤ ਹੁੰਦਾ ਹੈ ਅਤੇ ਝੂਠੇ ਦੀ ਝੂਠੀ ਹੀ ਗੱਪ ਹੈ। ਆਖਣ ਜ਼ੋਰ ਚੁਪੇ ਨਾ ਜ਼ੋਰ, ਮੇਰੇ ਵਿੱਚ ਬੋਲਣ ਦੀ ਕੋਈ ਤਾਕਤ ਨਹੀਂ ਅਤੇ ਨਾ ਹੀ ਤਾਕਤ ਹੈ ਖਾਮੋਸ਼ ਰਹਿਣ ਦੀ। ਜ਼ੋਰ ਨਾ ਮੰਗਣ ਦੇ ਨਾ ਜ਼ੋਰ, ਮੇਰੇ ਕੋਲ ਯਾਚਨਾ ਕਰਨ ਦੀ ਕੋਈ ਸ਼ਕਤੀ ਨਹੀਂ ਅਤੇ ਨਾ ਹੀ ਸ਼ਕਤੀ ਹੈ ਦੇਣ ਦੀ। ਜ਼ੋਰ ਨਾ ਜੀਵਨ ਮਰਨ ਨਾ ਜ਼ੋਰ, ਮੇਰੇ ਵਿੱਚ ਜਿਉਣ ਦਾ ਵੀ ਬਲ ਨਹੀਂ ਅਤੇ ਨਾ ਹੀ ਮੈਂ ਮਰ ਜਾਣ ਦਾ ਬਲ ਰੱਖਦਾ ਹਾਂ। ਜ਼ੋਰ ਨਾ ਰਾਜਮਾਲ ਮਨਸੋਰ, ਮੇਰੇ ਵਿੱਚ ਹਕੂਮਤ ਅਤੇ ਦੌਲਤ ਨੂੰ ਹਾਸਲ ਕਰਨ ਦਾ ਕੋਈ ਬਲ ਨਹੀਂ ਹੈ। ਜ਼ੋਰ ਨਾ ਸੁਰਤੀ ਗਿਆਨ ਵਿਚਾਰ, ਮੇਰੇ ਕੋਲ ਸਮਝ ਈਸ਼ਵਰੀ ਗਿਆਤ ਅਤੇ ਸਾਹਿਬ ਦਾ ਸਿਮਰਨ ਪ੍ਰਾਪਤ ਕਰਨ ਦੀ ਕੋਈ ਤਾਕਤ ਵੀ ਨਹੀਂ ਹੈ। ਜ਼ੋਰ ਨਾ ਜੁਗਤੀ ਛੁੱਟੇ ਸੰਸਾਰ, ਮੇਰੇ ਅੰਦਰ ਦੁਨੀਆ ਤੋਂ ਛੁਟਕਾਰਾ ਪਾਉਣ ਦਾ ਰਸਤਾ ਲੱਭਣ ਦੀ ਵੀ ਕੋਈ ਸ਼ਕਤੀ ਨਹੀਂ ਹੈ। ਜਿਸ ਹੱਥ ਜ਼ੋਰ ਕਰ ਵੇਖੇ ਸੋਏ, ਜਿਸ ਦੇ ਹੱਥ ਵਿੱਚ ਤਾਕਤ ਹੈ ਉਹ ਇਸ ਨੂੰ ਵਰਤਦਾ ਅਤੇ ਦੇਖਦਾ ਹੈ। ਨਾਨਕ ਉੱਤਮ ਨੀਚ ਨਾ ਕੋਈ, ਹੇ ਨਾਨਕ ਨਾ ਕੋਈ ਵੱਡਾ ਹੈ ਅਤੇ ਨਾ ਹੀ ਕੋਈ ਮਾੜਾ। ਰਾਤੀ ਰੁੱਤੀ ਤਿੱਤੀ ਵਾਰ, ਪਾਵਣ ਪਾਣੀ ਅਗਨੀ ਪਾਤਾ, ਉਸਨੇ ਰਾਤਾਂ ਮੌਸਮ ਚੰਦ ਦੇ ਦਿਨ ਹਫ਼ਤੇ ਦੇ ਦਿਹਾੜੇ ਅਤੇ ਹਵਾ ਜਲ ਅੱਗ ਅਤੇ ਪਤਾਲ ਪੈਦਾ ਕੀਤੇ ਹਨ। ਤਿਸ ਵਿੱਚ ਧਰਤੀ ਥਾਪ ਰੱਖੀ ਧਰਮਸਾਲ, ਇਹਨਾਂ ਦੇ ਵਿਚਕਾਰ ਉਸਨੇ ਜ਼ਮੀਨ ਸਾਈਂ ਦੇ ਸਿਮਰਨ ਦੀ ਥਾਂ ਕਾਇਮ ਕੀਤੀ ਹੈ। ਤਿਸ ਵਿੱਚ ਜੀ ਜੁਗਤ ਕੇ ਰੰਗ, ਉਸਦੇ ਅੰਦਰ ਕਈ ਤਰ੍ਹਾਂ ਅਤੇ ਰੰਗਾਂ ਦੇ ਜੀਵ ਹਨ। ਤਿਨਕੇ ਨਾਮ ਅਨੇਕ ਅਨੰਤ, ਜਿਨ੍ਹਾਂ ਦੇ ਅਨੇਕਾਂ ਤਰ੍ਹਾਂ ਦੇ ਬੇਅੰਤ ਹੀ ਨਾਮ ਹਨ। ਕਰਮੀ ਕਰਮੀ ਹੋਏ ਵਿਚਾਰ, ਉਹਨਾਂ ਦੇ ਕੰਮਾਂ ਅਤੇ ਕਰਮਾਂ ਅਨੁਸਾਰ ਉਹਨਾਂ ਨੂੰ ਫੈਸਲਾ ਹੁੰਦਾ ਹੈ। ਸੱਚਾ ਆਪ ਸੱਚਾ ਦਰਬਾਰ, ਰੱਬ ਆਪ ਸੱਚਾ ਹੈ ਅਤੇ ਉਸਦੀ ਦਰਗਾਹ ਵੀ ਸੱਚੀ ਹੈ। ਤਿੱਥੇ ਸੋਹਨ ਪੰਚ ਪ੍ਰਵਾਨ, ਉੱਥੇ ਕਬੂਲ ਪਏ ਹੋਏ ਸਾਧੂ ਸੁੰਦਰ ਲੱਗਦੇ ਹਨ। ਨਦਰੀ ਕਰਮ ਪਵੇ ਨਿਸ਼ਾਨ, ਉਹਨਾਂ ਉੱਤੇ ਮਿਹਰਬਾਨ ਮਾਲਕ ਦੀ ਮਿਹਰ ਦਾ ਚਿੰਨ੍ਹ ਪੈ ਜਾਂਦਾ ਹੈ। ਕੱਚ ਪਗਾਈ ਉੱਥੇ ਪਾਈ,
ਮੰਦੇ ਅਤੇ ਚੰਗੇ ਉੱਥੇ ਪਰਖੇ ਜਾਣਗੇ। ਨਾਨਕ ਗਿਆ ਜਾਪੇ ਜਾਏ। ਹੇ ਨਾਨਕ, ਉਸ ਜਗ੍ਹਾ ਤੇ ਪੁੱਜਣ ਤੇ ਤੈਨੂੰ ਇਹ ਮਾਲੂਮ ਹੋ ਜਾਏਗਾ। ਧਰਮ ਖੰਡ ਕਾ ਇਹੋ ਧਰਮ, ਉਹ ਉਪਰੋਕਤ ਦੱਸਿਆ ਇਕਲਾਕੀ ਫਰਜ਼ ਧਰਮ ਦੇ ਮੰਡਲ ਦਾ ਹੈ। ਗਿਆਨ ਖੰਡ ਕਾ ਆਖੋ ਕਰਮ, ਹੁਣ ਗਿਆਨ ਖੰਡ ਦੇ ਕਰਮ ਬਿਆਨ ਕਰਦਾ ਹਾਂ। ਕੇਤੇ ਪਵਨ ਪਾਣੀ ਬੇਸੰਤਰ ਕੇਤੇ ਕਾਨ ਹੇਸ, ਉੱਥੇ ਅਨੇਕਾਂ ਹੀ ਪੌਣ ਪਾਣੀ ਤੇ ਅਗਨੀਆਂ ਹਨ ਅਤੇ ਕਈ ਕ੍ਰਿਸ਼ਨ ਤੇ ਸ਼ਿਵ ਹਨ। ਕੇਤੇ ਬ੍ਰਹਮੇ ਕਾੜਤ ਕੜੀਏ ਰੂਪ ਰੰਗ ਕੇ ਵੇਸ, ਬਹੁਤੇ ਹਨ ਬ੍ਰਹਮੇ ਜੋ ਸ਼ਕਲਾਂ ਸਾਜ ਰਹੇ ਹਨ ਅਤੇ ਅਨੇਕਾਂ ਸੁੰਦਰਤਾਈਆਂ ਰੰਗਤਾਂ ਤੇ ਲਿਬਾਸ। ਕੇਤਿਆਂ ਕਰਮ ਭੂਮੀ ਮੇਰ ਕੇਤੇ ਕੇਤੇ ਧੂਪ ਦੇਸ, ਅਨੇਕਾਂ ਕਰਮ ਭੂਮੀਆਂ ਤੇ ਕਈ ਪਹਾੜ ਹਨ, ਕਿਤਨੇ ਹੀ ਧਰੂ ਦੇ ਤਾਰੇ ਹਨ। ਕੇਤੇ ਇੰਦ ਚੰਦ ਸੂਰ ਕੇਤੇ ਕੇਤੇ ਮੰਡਲ ਦੇਸ, ਕਿਤਨੇ ਹੀ ਇੰਦਰ ਚੰਦਰਮਾ ਤੇ ਸੂਰਜ ਹਨ, ਕਿਤਨੇ ਹੀ ਮੰਡਲ ਤੇ ਦੇਸ਼ ਹਨ। ਕੇਤੇ ਸਿੱਧ ਬੁੱਧ ਨਾਥ ਕੇਤੇ ਕੇਤੇ ਦੇਵੀ ਵੇਸ, ਕਿਤਨੇ ਹੀ ਸਿੱਧ ਬੁੱਧ ਤੇ ਨਾਥ ਹਨ ਅਤੇ ਕਿਤਨੇ ਹੀ ਦੇਵੀਆਂ ਦੇ ਰੂਪ ਹਨ। ਕੇਤੇ ਦੇਵ ਦਨ ਮੁਨ ਕੇਤੇ ਕੇਤੇ ਰਤਨ ਸਮੁੰਦ, ਕਿਤਨੇ ਹੀ ਦੇਵਤੇ ਦੈਂਤ ਤੇ ਰਿਸ਼ੀ ਮੁਨੀ ਹਨ, ਕਿਤਨੇ ਹੀ ਸਮੁੰਦਰ ਅਤੇ ਉਹਨਾਂ ਵਿੱਚੋਂ ਨਿਕਲਣ ਵਾਲੇ ਰਤਨ ਹਨ। ਕੇਤੀਆਂ ਖਾਣੀ ਕੇਤੀਆਂ ਬਾਣੀ ਕੇਤੇ ਪਾਤ ਨਰਿੰਦ, ਕਿਤਨੀਆਂ ਹੀ ਖਾਣੀਆਂ ਅਤੇ ਬੋਲੀਆਂ ਹਨ, ਕਿਤਨੇ ਹੀ ਪਾਤਸ਼ਾਹ ਅਤੇ ਰਾਜੇ ਹਨ। ਕੇਤੀਆਂ ਸੂਰਤੀ ਸੇਵਕ ਕੇਤੇ ਨਾਨਕ ਅੰਤ ਨਾ ਅੰਤ, ਕਿਤਨੇ ਹੀ ਧਰਮ ਗਿਆਤਾ ਅਤੇ ਸੇਵਕ ਹਨ। ਹੇ ਨਾਨਕ, ਇਹਨਾਂ ਸਭ ਦੇ ਅੰਤ ਦੀ ਕੋਈ ਵੀ ਹੱਦ ਨਹੀਂ ਹੈ। ਗਿਆਨ ਖੰਡ ਮੇ ਗਿਆਨ ਪ੍ਰਚੰਡ, ਗਿਆਨ ਦੇ ਮੰਡਲ ਅੰਦਰ ਬ੍ਰਹਮ ਵਿਚਾਰ ਬਹੁਤ ਹੀ ਪ੍ਰਕਾਸ਼ਵਾਨ ਹੁੰਦਾ ਹੈ। ਤਿੱਥੇ ਨਾਦ ਵਿਨੋਦ ਕੋੜ ਆਨੰਦ, ਉੱਥੇ ਇਲਾਹੀ ਕੀਰਤਨ ਗੂੰਜਦਾ ਹੈ ਜਿਸ ਤੋਂ ਕਰੋੜਾਂ ਹੀ ਦਿਲ ਪਰਚਾਵੇ ਅਤੇ ਖੁਸ਼ੀਆਂ ਉਤਪੰਨ ਹੁੰਦੀਆਂ ਹਨ। ਸਰਮ ਖੰਡ ਕੀ ਬਾਣੀ ਰੂਪ, ਰੂਹਾਨੀ ਉੱਦਮ ਦੇ ਮੰਡਲ ਦੀ ਬੋਲੀ ਸੁੰਦਰਤਾ ਹੈ। ਤਿੱਥੇ ਕਾੜਤ ਕੜੀਏ ਬਹੁਤ ਅਨੂਪ, ਉੱਥੇ ਪ੍ਰੇਮ ਲਾਸਾਨੀ ਬਨਾਵਟ ਬਣਾਈ ਜਾਂਦੀ ਹੈ ਤਾਂ ਕਿ ਗੱਲਾਂ ਕਥੀਆਂ ਨਾ ਜਾਏ। ਉਸ ਥਾਂ ਦੀਆਂ ਕਾਰਵਾਈਆਂ ਬਿਆਨ ਨਹੀਂ ਕੀਤੀਆਂ ਜਾ ਸਕਦੀਆਂ, ਜੇ ਕੋ ਕਹੇ ਪਿੱਛੇ ਪਛਤਾਏ। ਜੇਕਰ ਕੋਈ ਇਨਸਾਨ ਬਿਆਨ ਕਰਨ ਦੀ ਕੋਸ਼ਿਸ਼ ਕਰੇ ਉਹ ਮਗਰੋਂ ਪਛਤਾਤਾਪ ਕਰੇਗਾ। ਤਿੱਥੇ ਕੜੀਏ ਸੂਰਤ ਮਤ ਮਨ ਬੁੱਧ, ਉੱਥੇ ਅੰਤਰੀਵੀ ਗਿਆਨ ਅਕਲ ਆਤਮਾ ਅਤੇ ਸਮਝ ਸੋਚ ਨਵੇਂ ਢੰਗ ਨਾਲ ਢਾਲੇ ਜਾਂਦੇ ਹਨ। ਤਿੱਥੇ ਕੜੀਏ ਸੁਰਾਂ ਸਿੱਧਾਂ ਕੀ ਸੁੱਧ, ਉੱਥੇ ਸਿੱਧ ਪੁਰਸ਼ਾਂ ਅਤੇ ਕਰਾਮਾਤੀ ਮਨੁੱਖਾਂ ਦੀ ਕਸਰਤ ਨਵੇਂ ਸਿਰਿਓਂ ਢਾਲੀ ਜਾਂਦੀ ਹੈ। ਕਰਮ ਖੰਡ ਕੀ ਬਾਣੀ ਜੋਰ, ਬਖਸ਼ਿਸ਼ ਦੇ ਮੰਡਲ ਅਤੇ ਮਨੁੱਖ ਦੀ ਬੋਲੀ ਵਿੱਚ ਰੂਹਾਨੀ ਬਲ ਹੁੰਦਾ ਹੈ। ਤਿੱਥੇ ਹੋਰ ਨਾ ਕੋਈ ਹੋਰ, ਉੱਥੇ ਬਲ ਵਾਲਿਆਂ ਤੋਂ ਬਿਨਾਂ ਹੋਰ ਕੋਈ ਨਹੀਂ ਹੁੰਦਾ। ਤਿੱਥੇ ਜੋਧ ਮਹਾਬਲ ਸੂਰ, ਉੱਥੇ ਜੋਧੇ ਮਹਾਬਲੀ ਅਤੇ ਸੂਰਮੇ ਹੁੰਦੇ ਹਨ। ਤਿੰਨਵੇਂ ਰਾਮ ਰਿਹਾ ਭਰਪੂਰ, ਉਹਨਾਂ ਅੰਦਰ ਵਿਆਪਕ ਪ੍ਰਭੂ ਦਾ ਜ਼ੋਰ ਪਰਿਪੂਰਨ ਹੋਇਆ ਰਹਿੰਦਾ ਹੈ। ਤਿੱਥੇ ਸੀਤੋ ਸੀਤਾ ਮਾਮਾ ਮਾਏ, ਉੱਥੇ ਨੇਕ ਪੁਰਸ਼ ਪ੍ਰਭੂ ਜਸ ਵਿੱਚ ਜੁੜੇ ਹੁੰਦੇ ਹਨ ਤਾਂ ਕਿ ਰੂਪ ਨਾ ਕਥਨੇ ਜਾਏ। ਉਹਨਾਂ ਦੇ ਰੂਪ ਬਿਆਨ ਨਹੀਂ ਹੋ ਸਕਦੇ, ਨਾ ਉਹ ਮਰੇ ਨਾ ਠੱਗੇ ਜਾਏ, ਨਾ ਉਹ ਮਰਦੇ ਹਨ ਅਤੇ ਨਾ ਹੀ ਠੱਗੇ ਜਾਂਦੇ ਹਨ। ਜਿਨ ਕੇ ਰਾਮ ਵਸੇ ਮਨ ਮਾਏ, ਜਿਨ੍ਹਾਂ ਦੇ ਮਨ ਦੇ ਅੰਦਰ ਰਾਮ ਵੱਸਦਾ ਹੈ, ਤਿੱਥੇ ਭਗਤ ਵਸੈ ਕੇ ਲੋ, ਉੱਥੇ ਕਈ ਮੌਕਾਂ ਦੇ ਭਗਤ ਵੱਸਦੇ ਹਨ। ਕਰੇ ਆਨੰਦ ਸੱਚਾ ਮਨ ਸੋਏ, ਉਹ ਆਨੰਦ ਮਾਣਦੇ ਹਨ ਕਿਉਂਕਿ ਉਹਨਾਂ ਦੇ ਮਨ ਵਿੱਚ ਸੱਚਾ ਪਰਮਾਤਮਾ ਵੱਸਦਾ ਹੈ। ਸੱਚਖੰਡ ਵਸੇ ਨਿਰੰਕਾਰ, ਸੱਚਖੰਡ ਵਿੱਚ ਆਕਾਰ ਰਹਿਤ ਪਰਮਾਤਮਾ ਵੱਸਦਾ ਹੈ। ਕਰ ਕਰ ਵੇਖੇ ਨਜ਼ਰ ਨਿਹਾਲ, ਜੋ ਰਚ ਰਚ ਕੇ ਸਭ ਨੂੰ ਨਿਹਾਲ ਕਰਨ ਵਾਲੀ ਨਜ਼ਰ ਨਾਲ ਦੇਖਦਾ ਹੈ। ਤਿੱਥੇ ਖੰਡ ਮੰਡਲ ਬ੍ਰਹਮੰਡ, ਉੱਥੇ ਧਰਤੀਆਂ ਤਾਰਾ ਮੰਡਲ ਅਤੇ ਬ੍ਰਹਿਮੰਡ ਇਤਨੇ ਹਨ, ਜੇ ਕੋ ਕਥੇ ਤਾਂ ਅੰਤ ਨਾ ਅੰਤ, ਕਿ ਜੇ ਕੋਈ ਬਿਆਨ ਕਰੇ ਤਾਂ ਇਹਨਾਂ ਦੇ ਅੰਤ ਦੀ ਕੋਈ ਹੱਦ ਨਹੀਂ ਹੈ। ਤਿੱਥੇ ਲੋ ਲੋ ਆਕਾਰ, ਉੱਥੇ ਕਈ ਲੋਕ ਭਵਨ ਅਤੇ ਅਨੇਕਾਂ ਹੀ ਆਕਾਰ ਹਨ। ਜਿਵ ਜਿਵ ਹੁਕਮ ਤਿਵੇ ਤਿਵਕਾਰ, ਜਿਵੇਂ ਜਿਵੇਂ ਪਰਮਾਤਮਾ ਦਾ ਹੁਕਮ ਹੁੰਦਾ ਹੈ ਤਿਵੇਂ ਤਿਵੇਂ ਹੀ ਉਹਨਾਂ ਦੀ ਕਿਰਿਆ ਹੁੰਦੀ ਹੈ। ਵੇਖੇ ਵਿਕਸੇ ਕਰ ਵਿਚਾਰ, ਨਿਰੰਕਾਰ ਸਭ ਵਿਚਾਰ ਕਰਕੇ ਸਭ ਦੀ ਸੰਭਾਲ ਕਰਦਾ ਹੈ ਅਤੇ ਖੁਸ਼ ਹੁੰਦਾ ਹੈ। ਨਾਨਕ ਕਥਨਾ ਕਰੜਾ ਸਾਰ, ਹੇ ਨਾਨਕ ਇਸ ਦਾ ਕਥਨ ਲੋਹੇ ਵਰਗਾ ਕਰੜਾ ਹੈ। ਜਤ ਪਹਾਰਾ ਧੀਰਜ ਸੁਨਿਆਰ, ਜਤ ਸਤ ਦੀ ਭੱਠ ਤੇ ਧੀਰਜ ਨੂੰ ਸੁਨਿਆਰਾ, ਅਹਿਰਨ ਮਤ ਵੇਦ ਹਥਿਆਰ, ਸਮਝ ਸੂਝ ਨੂੰ ਅਹਿਰਨ ਤੇ ਗਿਆਨ ਨੂੰ ਹਥੋੜਾ, ਪਾਉ ਖੱਲਾ ਅਗਨ ਤਪਤਾ, ਪ੍ਰਭੂ ਪਾਉ ਦੀ ਧੌਂਕਣੀ ਤੇ ਤਪ ਸਾਧਨਾ ਦੀ ਅਗਨੀ, ਭਾਂਡਾ ਪਾਉ ਅੰਮ੍ਰਿਤ ਧਾਰ,
प्रेम दा भांडा लैके इस विच परमात्मा दे नाम दे अमृत नू ढालो। घड़िए शब्द सच्ची टकसाल, इंज सच्ची टकसाल विच धर्मी जीवन घड़िया जांदा है। जिनको नज़र करम तिनकार, ए कम उन्ना दा है जिन्ना उत्ते रब्बी मेहर दी नज़र हुंदी है। नानक नदरी नज़र निहार, हे नानक जिस उत्ते परमात्मा दी नज़र हो जांदी है उसनू ओ निहाल कर दिंदा है। सलोक पवन गुरु पाणी पिता माता तरत महत, हवा गुरु है पानी पिता ते धरती वड्डी माता है। दिवस रात दोए दाई दाया खेले सगल जगत, दिन ते रात दोवें खिडावा हन सारा संसार खेल रहा है। चंगियाईयां बुरियाईयां वाचे धर्म हदू, धर्म राज प्रभु दे सामने चंगियाईयां अते बुरियाईयां दी पड़ताल करदा है। करमी आपो अपनी के नेड़े के दूर, अपने अपने कर्मा अनुसार कोई प्रभु दे नेड़े हन अते कोई दूर है। जिन्नी नाम ते आया गे मुशक्कत का, जिन्हां ने नाम जपया ओ करड़ी कारना ते मेहनत कर गए हन। नानक ते मुख उजले केती छुट्टी नार, हे नानक उन्हां दे मुख उजले हन और किन्नी ही दुनिया उन्हां नाल मिल के अपने जन्म मरण तों छुट जांदी है। वाहिगुरु जी का खालसा, वाहिगुरु जी की फतेह।